श्री नानक अंगद गुरु अमरदास पद बंद रामदास अर्जन गुरु श्री हर गोविंद हरि राय हर कृष्ण गुर तेग बहादुर चंद दसवें गोविंद सिंह गुरु नमो चरण अरविंद जिसमें है अमृत ज्ञान है माणक भगत वैराग श्री गुरु ग्रंथ साहिब उदत बंदों पर अनुराग श्री गुरु शब्द कमाए जना जीते पंचम पार तिन संतन को वंदना सिर चरणन पर तार एकंकार सतगुरु ते प्रसाद सच हो वाहिगुरु जी की फतेह सतगुरु ते प्रसाद सच हो वाहे गुरु जी की फतेह विघ्न विनाशन सोए सतनाम श्री वाहे गुरु साहिब जी चौपाई चार सकार बसाह न दीह सुनियारा सौंकण सप सिंह चार सकार विसाह न दीह वाहे गुरु जी का आशा वाहे गुरु जी की फतेह परम सम्मान जो चावर शतर तख्त दे मालक गुरता गदी दे तख्त दे सुभाए मान जुगो जुग अकाल प्रगट गुरां की देह प्रताख हार तन तन सतगुरु श्री गुरु ग्रंथ साहिब महाराज जी जी परम पवित्र सत संगत हजूरी दे अंदर नावे पातशाह धर्म रखे तन तन श्री गुरु तेग बहादुर साहिब जी महाराज तिना सतगुरां दे महान पावन पवित्र तप अस्थान गुरद्वारा श्री भोरा साहिब जी पातशाही नामी विखे पिछले पैर दे समय दे सजे हुए दीवाना अंदर गुर इतिहास की कथा विचार श्रवण करन हित एकत्र हुए जुड़ मिल बैठे गुरु प्यारी खालसा साध संगत जी वड्डे भाग हन जो साहबां दीआं हाजरियां प्राप्त हो रही ने चल रही लड़ीवार गुर इतिहास की कथा जिस दे अंदर आप जी ने कल प्रसंग श्रवण किया है एक नौजवान महाराज साहब जी की चरण शरण आया है उस आखी अपन श्रवण की है इस तों अलावा सतगुरु गुरु गोबिंद सिंह महाराज सच्चे पातशाह तिना सतगुरों वालों जो परम पवित्र सिख्यावान दित्तियां जा रही ने जो साहबां वालों उपदेश दिते जा रहे हैं शहीदां सिंघां की महानता ये महाराज जी ने दसी काल कदों हटेगा साहब कहिंदे हुण काल दा समा खत्म है फिर नौजवान एक आया सतगुरां पुछया कित्थों आया कहिंदा सरहंद तों इहदा घर ग्राम नाम पुछया ने दस्या भी पहल सिंह नाम है अमृत छकिया है सतगुरां दे हुक्म दे नाल आनंदपुर साहिब ही गुरु साहिब दे कोल रहण लग पिया सुनियारे दा काम जाणदा सी महाराज साहिब जी ने कहा तैनूं कोई ऐब तां नहीं कहिंदा ना सतगुरु मैं तां सतसंगी हाँ मैनूं ऐब कादा गुरु साहब जी ने कहा भी ग्यारह मोहर खजानची कहते दे दे सोने के गहने घटके लिया तो फिर वेखांगे भी तेरे को किन्ना क गुण है साहबां का हुक्म मनिया गहने घटके लिया गुरु साहब खुश हो गए होर मोहर दवाउण दे लई खजानची कहता भी इनू खजाने चो दे दे वस्तुआं जो ये दिंदा है वह गहने सामी जा तू मोहर दे जा
ਇਹਦਾ ਦਾ ਚੰਗਾ ਵਿਵਹਾਰ ਬਣ ਗਿਆ। ਇੱਕ ਦਿਨ ਸਾਹਿਬਾਂ ਨੇ ਕਿਹਾ ਵੀ ਇਹਨੂੰ ਮੋਹਰਾਂ ਤੋਲ ਕੇ ਦੇਣੀਆਂ ਨੇ ਪਰ ਦੱਸਣਾ ਨਹੀਂ, ਇੱਦਾਂ ਹੀ ਕੀਤਾ। ਜਦੋਂ ਗਹਿਣੇ ਬਣ ਕੇ ਆਏ, ਕੜੇ ਬਣਨੇ ਸੀ ਸੋਨੇ ਦੇ, ਸਿੱਧਾ ਗੁਰੂ ਸਾਹਿਬ ਨੇ ਆਪਣੀ ਹਜ਼ੂਰੀ 'ਚ ਮੰਗਾਲੇ। ਤੋਲੇ ਦੇ ਵਜ਼ਨ ਦੇ ਵਿੱਚ 17 ਮੋਹਰਾਂ ਦੇ ਬਰਾਬਰ ਨਿਕਲੇ, ਦਿੱਤੀਆਂ 20 ਮੋਹਰਾਂ ਸਨ, 3 ਮੋਹਰਾਂ ਦਾ ਸੋਨਾ ਘੱਟ ਗਿਆ। ਸਾਰੀਆਂ ਤੋਲੀਆਂ ਜਦੋਂ ਸਾਰੇ ਗਹਿਣੇ ਤੋਲੇ, ਜਿੰਨੀਆਂ ਮੋਹਰਾਂ ਦਿੱਤੀਆਂ ਸਨ ਉਹਨਾਂ 'ਚੋਂ ਘੱਟ ਗਿਆ। ਸਾਹਿਬ ਕਹਿੰਦੇ ਤੈਨੂੰ ਪੁੱਛਿਆ ਸੀ ਵੀ ਕੋਈ ਐਬ ਤਾਂ ਨਹੀਂ, ਤੂੰ ਕਹਿੰਦਾ ਨਹੀਂ ਮਹਾਰਾਜ, ਐਬ ਨਹੀਂ, ਦੱਸ ਹੋਰ ਐਬ ਕਿਹੜਾ ਹੁੰਦਾ ਹੈ, ਹੋਰ ਕਿਹੜੀ ਖੋਟ ਹੁੰਦੀ ਹੈ ਵੀ ਆਹ ਬੇਈਮਾਨੀ ਤਾਂ ਕਰੀ ਜਾਣਾ ਹੈ। ਇਸ ਤਰ੍ਹਾਂ ਸਤਿਗੁਰੂ ਸਾਹਿਬ ਜੀ ਨੇ ਧਰਮ ਦੀ ਕਿਰਤ ਕਰਨ ਦੀ ਮਹਾਨਤਾ ਦੱਸੀ। ਇਹ ਵੀ ਦੱਸਿਆ ਵੀ ਗੁਰੂ ਦਾ ਉਪਦੇਸ਼ ਨਹੀਂ ਜਿੰਨਾ ਚਿਰ ਅਸੀਂ ਧਾਰਦੇ ਦਿਲ ਦੇ ਵਿੱਚ, ਉਹਨਾਂ ਚਿਰ ਦੱਸੋ ਵੀ ਸਾਡਾ ਜੀਵਨ ਜਿਹੜਾ ਹੈ ਕਿਵੇਂ ਸਫਲ ਹੋ ਸਕਦਾ ਹੈ। ਇਹ ਕਥਾ ਆਪਾਂ ਕੱਲ੍ਹ ਸਰਵਣ ਕੀਤੀ ਹੈ। ਇਸ ਤੋਂ ਅੱਗੇ ਵੀ ਮਹਾਰਾਜ ਸਾਹਿਬ ਜੀ ਦਾ ਜੋ ਪਾਵਨ ਇਤਿਹਾਸ ਆ ਰਿਹਾ ਸਰਵਣ ਕਰੀਏ। ਇਕਾਗਰਤਾ ਬਖਸ਼ੋ ਸਾਰੀ ਸੰਗਤ, ਆਖੋ ਸਤਨਾਮ ਸ੍ਰੀ ਵਾਹਿਗੁਰੂ, ਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਾਈ ਚਾਰ ਸਕਾਰ ਵਿਸਾਹ ਨਦੀਹ। ਔਰ ਸਾਹਿਬ ਜੀ ਸੰਗਤਾਂ ਨੂੰ ਸਿੱਖਿਆ ਦੇ ਰਹੇ ਨੇ, ਅਤੇ ਜਦੋਂ 100 ਸਾਖੀ ਦੀਆਂ ਸਾਖੀਆਂ ਦਾ ਉਲੱਥਾ ਕਵੀ ਜੀ ਨੇ ਕੀਤਾ, ਮਹਾਰਾਜ ਦੀਆਂ ਸਾਖੀਆਂ ਕਹਿੰਦਿਆਂ ਕਹਿੰਦਿਆਂ ਕਈ ਵਾਰ ਵਿਦਵਾਨ ਆਪਣੇ ਵੱਲੋਂ ਜਿਹੜੀਆਂ ਲੋਕ ਉਕਤੀਆਂ ਹੁੰਦੀਆਂ ਨਾ, ਵੀ ਜਿਹੜੀਆਂ ਲੋਕਾਂ 'ਚ ਗੱਲਾਂ ਅਖਾਣ ਪ੍ਰਸਿੱਧ ਹੁੰਦੇ ਆ, ਆਪਣੀ ਵੱਲੋਂ ਵੀ ਚੰਗਾ ਸਮਝ ਕੇ ਪ੍ਰਮਾਣ ਦੇ ਦਿੰਦੇ ਨੇ। ਜਿਵੇਂ ਇੱਥੇ ਵੀ ਕਵੀ ਜੀ ਨੇ ਦਿੱਤਾ ਵੀ ਚਾਰ ਜਿਹੜੇ ਸੱਸੇ ਨੇ, ਜਿਨ੍ਹਾਂ ਦੇ ਨਾਮ ਦੇ ਨਾਲ ਪਹਿਲਾਂ ਸੱਸਾ ਅੱਖਰ ਲੱਗੇ, ਨਾਮ ਨਾਲ ਨਹੀਂ, ਜਿਨ੍ਹਾਂ ਦੇ ਕਿੱਤੇ ਦੇ ਨਾਲ, ਕਹਿੰਦੇ ਉਹਨਾਂ ਦਾ ਕਦੀ ਵੀ ਤਗੜਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਕਦੀ ਵੀ ਉਹਨਾਂ ਦਾ ਕਹਿੰਦੇ ਭਰੋਸਾ ਨਹੀਂ ਕਰਨਾ ਚਾਹੀਦਾ। ਸੁਨਿਆਰਾ ਸੌਂਕਣ ਸੱਪ ਸਿੰਹ। ਇੱਕ ਸੁਨਿਆਰਾ, ਇੱਕ ਸੌਂਕਣ, ਇੱਕ ਸੱਪ ਅਤੇ ਇੱਕ ਸਿੰਹ, ਨਾਮ ਸ਼ੇਰ ਦਾ। ਹੁਣ ਇਹ ਇੱਕ ਲੋਕ ਯੁਕਤੀ ਦੇ ਹਿਸਾਬ ਨਾਲ ਇਹ ਗੱਲ ਥੋੜ੍ਹੀ ਗਲਤ ਬਣ ਜਾਂਦੀ, ਕਿਉਂਕਿ ਜ਼ਰੂਰੀ ਥੋੜ੍ਹਾ ਹੁੰਦਾ ਹੈ ਵੀ ਸਾਰੇ ਸੁਨਿਆਰੇ ਚੰਗੇ ਹੋਣ ਅਤੇ ਸਾਰੇ ਮਾੜੇ ਹੋਣ, ਕਿਸੇ ਵੀ ਜਾਤ ਦਾ ਹੋਵੇ ਵੀ ਸਾਰੇ ਜ਼ਿਮੀਂਦਾਰ ਚੰਗੇ ਹੋਣ, ਸਾਰੇ ਮਾੜੇ ਹੋਣ, ਵੀ ਸਾਰੇ ਜਿਹੜੇ ਹੋਰ ਕਿੱਤਿਆਂ ਵਾਲੇ ਜਿੰਨੇ ਵੀ ਆਪਾਂ ਨਾਮ ਗਿਣ ਲਈਏ, ਭਾਵ ਇੱਥੇ ਇਹ ਰਹੇਗਾ ਵੀ ਬੇਈਮਾਨ ਜਿਹੜੇ ਹਨ ਕੰਮ ਕਰਨ ਵਾਲੇ, ਭਾਵੇਂ ਸੁਨਿਆਰ ਦਾ ਕੰਮ ਕਰਨ, ਭਾਵੇਂ ਲੁਹਾਰ ਦਾ ਕਰਨ, ਭਾਵੇਂ ਦੁਕਾਨ ਕਰਨ, ਕੁਝ ਵੀ ਕਰਨ, ਬੇਈਮਾਨਾਂ ਦਾ ਕਹਿੰਦੇ ਵਿਸ਼ਵਾਸ ਨਹੀਂ ਕਰਨਾ। ਸੌਂਕਣ ਤੋਂ ਭਾਵ ਜਿਹੜੇ ਇਰਖਾਲੂ ਬੰਦੇ ਨੇ, ਇੱਥੇ ਸੌਂਕਣ ਦਾ ਉਹ ਅਰਥ ਨਹੀਂ ਆਪਾਂ ਲੈਣਾ, ਇਹ ਸੌਂਕਣ ਤੋਂ ਭਾਵ ਜਿਹੜੇ ਈਰਖਾ ਕਰਦੇ ਨੇ, ਸੁਚੇਤ ਕਰਦੇ ਨੇ, ਸਾਹਿਬ ਕਹਿੰਦੇ ਉਹਨਾਂ ਦਾ ਕਦੀ ਵਿਸ਼ਵਾਸ ਨਾ ਕਰਿਓ। ਸੱਪ ਦਾ ਵੀ ਭਾਵੇਂ ਜਿੰਨਾ ਮਰਜ਼ੀ ਕੋਈ ਪਾਲਣ ਵਾਲਾ ਹੋਵੇ ਉਹਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਸ਼ੇਰ ਭਾਵੇਂ ਜਿੰਨਾ ਮਰਜ਼ੀ ਕਹਿੰਦੇ ਪਿੰਜਰੇ 'ਚ ਵੀ ਤੜਿਆ ਹੋਵੇ ਉਹਦਾ ਵੀ ਕਦੀ ਵਿਸ਼ਵਾਸ ਨਾ ਕਰੇ। ਕਿਉਂਕਿ ਅੱਗੇ ਪਿੱਛੇ ਜਦੋਂ ਕਹਿੰਦੇ ਸਮਾਂ ਮਿਲ ਗਿਆ ਇਹ ਆਪਣਾ ਦਾ ਘਾ ਜ਼ਰੂਰ ਲਾਉਣਗੇ ਜਿਹੜੇ ਬੇਈਮਾਨ ਹੋਣਗੇ ਆਪਣੀ ਕਿਰਤ ਦੇ ਵਿੱਚ, ਜਿਨ੍ਹਾਂ ਦੇ ਬੇਈਮਾਨੀ ਆ, ਹਰ ਗੱਲ 'ਚ ਜਿਹੜੇ ਵੱਟਾ ਲਾਉਂਦੇ ਨੇ, ਹਰ ਗੱਲ ਦੇ ਵਿੱਚ ਜਿਹੜੇ ਕਾਟ ਲਾਉਂਦੇ ਨੇ, ਉਹਨਾਂ ਦਾ ਸਾਹਿਬ ਕਹਿੰਦੇ ਭਰੋਸਾ ਨਹੀਂ ਕਰਨਾ। ਇਹਨਾਂ ਦੀ ਗੱਲ ਕਹੀ ਹੋਈ ਪੱਕੀ ਸਮਝੋ ਹੀ ਨਾ, ਇਹ ਨਾ ਸਮਝੋ ਵੀ ਇਹ ਸੱਚ ਬੋਲਦੇ ਹਨ। ਕਦੀ ਵੀ ਬੇਈਮਾਨਾਂ ਦੀ ਗੱਲ ਦੇ ਇਤਬਾਰ ਨਹੀਂ ਕਰਨਾ, ਉਹ ਤੁਹਾਨੂੰ ਸਹੁੰ ਵੀ ਕਹਿਣਗੇ ਕਿ ਮੈਨੂੰ ਮਹਾਰਾਜ ਦੀ ਸਹੁੰ ਲੱਗੇ, ਮੈਂ ਸੱਚ ਕਹਿੰਦਾ। ਅਤੇ ਗੁਰਾਂ ਨੇ ਤਾਂ ਸਮਝਾਇਆ ਜਿਹੜਾ ਸਹੁੰ ਖਾਵੇ ਉਹਦਾ ਤਾਂ ਬਿਲਕੁਲ ਹੀ ਇਤਬਾਰ ਨਹੀਂ ਕਰਨਾ, ਜਿਹੜਾ ਆਖੇ ਨਾ ਵੀ ਮੈਨੂੰ ਸਹੁੰ ਲੱਗੇ, ਕਹਿੰਦੇ ਉਹਦਾ ਤਾਂ ਬਿਲਕੁਲ ਨਹੀਂ ਕਰਨਾ, ਇਹਨਾਂ ਦਾ ਭਰੋਸਾ ਕਦੀ ਨਹੀਂ ਕਰਨਾ ਬੇਈਮਾਨਾਂ ਦਾ। ਲਖੀਏ ਚਾਰ ਕਰਾਰ ਕਕਾਰ। ਇਸੇ ਤਰ੍ਹਾਂ ਕਹਿੰਦੇ ਵੀ ਚਾਰ ਕੱਕੇ, ਭਾਵ ਕਿ ਜਿਹਨਾਂ ਦੇ ਕੱਕੇ ਅੱਖਰ ਤੋਂ ਨਾਮ ਪੈਂਦੇ ਹਨ, ਉਹਨਾਂ ਤੋਂ ਵੀ ਪਾਤਸ਼ਾਹ ਕਹਿੰਦੇ ਬਚ ਕੇ ਰਹਿਣਾ ਚਾਹੀਦਾ, ਉਹਨਾਂ ਨਾਲ ਬਹਿਸਬਾਜ਼ੀ 'ਚ ਨਹੀਂ ਪੈਣਾ ਚਾਹੀਦਾ। ਨਿਜ ਮੁਕਾਬਲਾ ਸਮਝਣਹਾਰ। ਇਹਨਾਂ ਨਾਲ ਕੋਈ ਮੁਕਾਬਲਾ ਨਾ ਕਰੇ, ਇਹਨਾਂ ਨੂੰ ਮੱਥਾ ਟੇਕ ਕੇ ਲਾਂਭੇ ਹੀ ਹੋ ਜਾਏ, ਕਿਉਂਕਿ ਇਹ ਹਾਰਦੇ ਨਹੀਂ, ਇਹਨਾਂ ਕੋਲ ਬੜੀਆਂ ਚੁਸਤੀਆਂ ਚਲਾਕੀਆਂ ਹੁੰਦੀਆਂ, ਉਹ ਕੌਣ ਨੇ ਦੱਸਦੇ ਹਨ। ਕਾਜ਼ੀ ਕਾਨੂੰ ਗਾਵੇ ਕਲਾਲ। ਆ ਕਹਿੰਦੇ ਇੱਕ ਤਾਂ ਹੈ ਕਾਜ਼ੀ, ਕਾਜ਼ੀ ਲੋਕ ਉਦੋਂ ਫਤਵੇ ਦਿੰਦੇ ਸੀ, ਹੁਣ ਸਮਝ ਲਓ ਵੀ ਜਿਵੇਂ ਜੱਜ ਹੈ, ਹੁਣ ਜਿਹੜਾ ਜੱਜ ਹੈ ਉਹਦੀ ਅੱਗੇ ਜਾ ਕੇ ਕੋਈ ਵੀ ਗੱਲ ਕਰਦੇ ਉਸ ਵੇਲੇ ਕਹਿੰਦਾ ਤੁਸੀਂ ਕੋਰਟ ਦੀ ਅਮਾਨਨਾ ਕਰਤੀ, ਨਰਾਦਰੀ ਕੀਤੀ, ਉਹ ਜੋ ਮਰਜ਼ੀ ਸਜ਼ਾ ਦੇ ਸਕਦਾ। ਕਹਿੰਦੇ ਵੀ ਇਹ ਲੋਕ ਜਿਹੜੇ ਹਨ ਬੜੇ ਚੁਸਤ ਚਲਾਕ ਨੇ, ਜਿਵੇਂ ਕਾਜ਼ੀ ਜੱਜ ਹੋ ਗਏ ਅੱਜ ਦੇ, ਕਾਨੂੰ ਗੋਏ ਪਟਵਾਰੀ ਆਦਿਕ, ਅਤੇ ਫਿਰ ਕਲਾਲ ਜਿਹੜੇ ਸ਼ਰਾਬੀ ਕਬਾਬੀ ਜੇ, ਉਹ ਸ਼ਰਾਬਾਂ ਦੀਆਂ ਵੇਚਣ ਵਾਲੇ ਜਾਂ ਪੀਣ ਵਾਲੇ, ਜਿੰਨਾ ਮਰਜ਼ੀ ਸਿਰ ਉਡਾ ਲਓ ਉਹ ਤੁਹਾਨੂੰ ਵਾਰੇ ਨਹੀਂ ਆਉਣ ਦਿੰਦੇ,
ਉਹਨਾਂ ਦੇ ਕੋਲ ਚੁਸਤ ਚਲਾਕੀ ਬੜੀ ਹੁੰਦੀ ਹੈ। ਚੌਥਾ ਕਸਬੀ ਹੈ ਇਹਨਾਂ ਨਾਲ, ਤੇ ਚੌਥਾ ਇਹਨਾਂ ਦੇ ਨਾਲ ਹੈ ਕਸਬੀ, ਮੰਦੇ ਕੰਮ ਕਰਨ ਵਾਲਾ, ਜਿਹੜਾ ਮੰਦੇ ਕੰਮ ਕਰਦਾ, ਜੀਵਾਂ ਨੂੰ ਮਾਰ ਕੇ ਅਤੇ ਉਹਨਾਂ ਦਾ ਘਾਤ ਕਰਦਾ ਹੈ। ਕਸਾਈ ਆਦਤ, ਕਹਿੰਦੇ ਕਸਾਈ ਕਲਾਲ, ਸ਼ਰਾਬੀ ਸ਼ਰਾਬ ਵੇਚਦਾ ਜਾਂ ਪੀਂਦਾ, ਕਾਨੂੰ ਗੋ ਆਦਤ, ਪਟਵਾਰੀ ਜਾਂ ਕਾਜੀ ਜਾਂ ਜਾਜੇ ਆਦਤ, ਇਹ ਬੜੇ ਚੁਸਤ ਚਲਾਕ ਹੁੰਦੇ ਨੇ। ਸਾਹਿਬ ਕਹਿੰਦੇ ਵੀ ਇਹ ਹਾਰਦੇ ਨਹੀਂ, ਬੰਦੇ ਦਾ ਨੁਕਸਾਨ ਕਰਦੇ ਹਨ। ਇਹਨਾਂ ਤੋਂ ਕਹਿੰਦੇ ਵੀ ਲਾਂਭੇ ਹੀ ਰਹੇ, ਇਹਨਾਂ ਦੇ ਨਾਲ ਕਦੀ ਵੀ ਕਹਿੰਦੇ ਵੀ ਐਵੇਂ ਸਿਰ ਮੱਥਾ ਨਾ ਮਾਰੇ ਦੁਸ਼ਟਾਂ ਦੇ। ਚਾਰ ਬਕਾਰ ਦਰਬ ਕੇ ਪਿਆਰੇ, ਫਿਰ ਚਾਰ ਬੱਬੇ ਅੱਖਰ ਹਨ ਜਿਨ੍ਹਾਂ ਦੇ ਨਾਮ ਦੇ ਨਾਲ ਲੱਗਦੇ ਹਨ। ਇਹ ਕਹਿੰਦੇ ਵੀ ਮਾਇਆ ਦੇ ਬੜੇ ਪਿਆਰੇ ਨੇ, ਉਹਨਾਂ ਮਾਇਆ ਦੇ ਹਰ ਇੱਕ ਨੂੰ ਪਿਆਰੀ ਹੈ, ਤੇ ਕੋਈ ਵਿਰਲਾ ਹੀ ਆ ਜਿਹੜਾ ਮਾਇਆ ਦੇ ਮੋਹ ਤੋਂ ਬਚਿਆ। ਪਰ ਖਾਸ ਕਰਕੇ ਕਹਿੰਦੇ ਵੀ ਇਹ ਚਾਰ ਜਿਹੜੇ ਮਾਇਆ ਦੇ ਬਹੁਤੇ ਪਿਆਰੇ ਨੇ, ਤੇ ਭੀ ਰਹੇ ਆਪ ਸੰਭਾਲ, ਇਹਨਾਂ ਤੋਂ ਵੀ ਕਹਿੰਦੇ ਆਪਣਾ ਆਪ ਸੰਭਾਲ ਕੇ ਰੱਖੇ। ਬਾਹਮਣ ਬਣੀਆਂ ਬਖਸ਼ੀ ਹੋਏ, ਬਾਹਮਣ ਜਿਹੜਾ ਬ੍ਰਾਹਮਣ ਹੈ, ਜਿਵੇਂ ਬ੍ਰਾਹਮਣ ਲੋਕ ਇਹਨਾਂ ਨੇ ਮਾਇਆ ਦੇ ਲਾਲਚ ਵਾਸੀ ਲੋਕਾਂ ਨੂੰ ਪੁੱਠੇ ਕੰਮਾਂ 'ਚ ਲਾ ਛੱਡਿਆ। ਇੱਥੇ ਬਾਹਮਣ ਤੋਂ ਇਕੱਲਾ ਮਤਲਬ ਜਾਤ ਨਹੀਂ ਸਮਝ ਲੈਣੀ, ਨਹੀਂ ਬਾਹਮਣ ਜਾਤ ਦੇ ਵਿੱਚੋਂ ਗੁਰਸਿੱਖ ਵੀ ਬੜੇ ਮਹਾਨਮਾਨ ਹੋਏ ਨੇ, ਜਿਹਨਾਂ ਅੰਮ੍ਰਿਤ ਛਕ ਲਿਆ ਸਿੰਘ ਸੱਜ ਗਏ। ਇੱਥੇ ਬਾਹਮਣ ਤੋਂ ਭਾਵ ਵੀ ਜਿਹੜੇ ਧਰਮ ਦੇ ਨਾਮ 'ਤੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ ਜਾਂ ਬਾਹਮਣਾਂ ਵਾਂਗ ਚੁਸਤ ਚਲਾਕੀਆਂ ਕਰਦੇ, ਕਹਿੰਦੇ ਵੀ ਇਹ ਵੀ ਮਾਇਆ ਦੇ ਬੜੇ ਪਿਆਰੇ ਆ। ਫਿਰ ਬਣੀਆਂ, ਬਣੀਏ ਤੋਂ ਭਾਵ ਇੱਥੇ ਬਾਣੀਆਂ ਜਾਤ ਨਹੀਂ, ਇੱਥੇ ਭਾਵ ਹੈ ਵੀ ਜਿਹੜੇ ਸੇਠ ਆਦਿਕ ਵਪਾਰੀ ਲੋਕ ਹੁੰਦੇ ਆ, ਇਹ ਵੀ ਬੜੇ ਮਾਇਆ ਦੇ ਪਿਆਰੇ ਹਨ। ਅਤੇ ਬਖਸ਼ੀ ਹੋਏ, ਬਖਸ਼ੀ ਜਿਹੜੇ ਪੁਰਾਣੇ ਸਮੇਂ ਰਾਜਿਆਂ ਦੇ ਕੋਲ ਤਨਖਾਹਾਂ ਵੰਡਣ ਵਾਲੇ ਹੁੰਦੇ ਸਨ, ਹੁਣ ਸਮਝ ਲਓ ਵੀ ਮੁਨੀਮ ਹਿਸਾਬ ਕਿਤਾਬ ਕਰਨ ਵਾਲੇ ਇਹ ਜਿਹੜੇ ਹਨ। ਚਤੁਰਥ ਬਾਲਤਣ ਹੀ ਹਸੋਏ, ਚੌਥਾ ਕਹਿੰਦੇ ਬਾਲਤਣ ਬਾਲਕ, ਇਹ ਵੀ ਮਾਇਆ ਦਾ ਬੜਾ ਪਿਆਰਾ, ਦੇ ਹੱਥ 'ਚ ਇੱਕ ਵਾਰ ਪੈਸੇ ਫੜਾ ਲਓ ਫਿਰ ਨਹੀਂ ਛੱਡਦਾ, ਇਹਦੀ ਬੱਚੇ ਦੀ ਜਿੱਦ ਬੜੀ ਮਾੜੀ ਹੁੰਦੀ, ਕਹਿੰਦਾ ਹੁਣੇ ਪੂਰੀ ਕਰੋ। ਇਹਨਾਂ ਚੌਹਾਂ ਤੋਂ ਮਹਾਰਾਜ ਕਹਿੰਦੇ ਵੀ ਇਹ ਮਾਇਆ ਦੇ ਪਿਆਰੇ ਹਨ, ਇਸ ਕਰਕੇ ਮਾਇਆ ਦੇ ਹਿਸਾਬ ਨਾਲ ਇਹਨਾਂ ਦਾ ਵੀ ਖਿਆਲ ਹੀ ਰੱਖੇ। ਚਾਰ ਸੰਗ ਨਹ ਕਰੇ, ਤੇ ਅੱਗੇ ਚਾਰ ਕੱਕੇ ਹੋਰ ਕਲਗੀਧਰ ਸਾਹਿਬ ਦੱਸਦੇ ਨੇ, ਕਹਿੰਦੇ ਜਿਨ੍ਹਾਂ ਦੇ ਨਾਮ ਦੇ ਨਾਲ ਸਭ ਤੋਂ ਪਹਿਲਾਂ ਚਾਰ ਕੱਕੇ ਲੱਗਦੇ ਹਨ, ਇਹਨਾਂ ਦਾ ਕਦੀ ਵੀ ਕਹਿੰਦੇ ਵੀ ਸੰਗ ਨਾ ਕਰੇ, ਇਹਨਾਂ ਦੀ ਸੰਗਤ ਨਾ ਕਰੇ, ਇਹਨਾਂ ਦੇ ਨਾਲ ਕਦੇ ਵੀ ਉੱਠਣਾ ਬੈਠਣਾ ਮਿਲਣਾ ਨਾ ਕਰੇ। ਜੋ ਨਰ ਕਰੇ ਨਰਕ ਮਹਿ ਪਰੈ, ਤੇ ਜਿਹੜਾ ਇਹਨਾਂ ਚੌਹਾਂ ਦੀ ਕਹਿੰਦੇ ਸੰਗਤ ਕਰੇਗਾ। ਅੱਗੇ ਦੱਸਦੇ ਨੇ ਵੀ ਉਹ ਚਾਰ ਕੱਕਿਆਂ ਵਾਲੇ ਕੌਣ ਨੇ, ਪਹਿਲਾਂ ਉਹਦਾ ਫਲ ਦੱਸ ਦਿੰਦੇ ਨੇ ਵੀ ਜਿਹੜਾ ਇਹਨਾਂ ਦੀ ਸੰਗਤ ਕਰੇਗਾ ਉਹ ਨਰਕਾਂ 'ਚ ਪਵੇਗਾ। ਕਾਮੀ ਕਪਟੀ ਕਲਹੀ ਕੂਰ, ਇੱਕ ਕੱਕੇ ਤੋਂ ਭਾਵ ਹੈ ਕਾਮੀ, ਜਿਹੜਾ ਕਾਮੀ ਪੁਰਖ ਹੈ, ਜਿਹੜਾ ਵਿਕਾਰੀ ਪੁਰਖ ਹੈ, ਕਹਿੰਦੇ ਵੀ ਇਹਨਾਂ ਦੀ ਸੰਗਤ ਵਿੱਚ ਕਦੀ ਨਾ ਬੈਠੇ, ਇਹ ਆਪਣੇ ਸਿਰ ਵਿੱਚ ਖੇਹ ਪਾਉਂਦਾ ਹੈ ਅਤੇ ਦੂਸਰਾ ਜਿਹੜਾ ਲਾਗੇ ਬਵੇ ਉਹਦੇ ਵੀ ਸਿਰ 'ਤੇ ਖੇਹ ਪਵਾ ਦਿੰਦਾ, ਇਹ ਇੱਜ਼ਤ ਸਾਬਤ ਨਹੀਂ ਰਹਿਣ ਦਿੰਦੇ। ਅਤੇ ਕਪਟੀ, ਕਪਟੀ ਜਿਹੜਾ ਚੁਸਤ ਚਲਾਕ ਜਿਹਾ ਛਲੀਆ ਹੁੰਦਾ, ਬਾਹਰੋਂ ਕੁਝ ਹੋਰ ਬਣ ਕੇ ਵਿਖਾਵੇ ਦੇ ਅੰਦਰੋਂ ਕਹਿੰਦੇ ਦਾਤੀ ਜਿਹੜੀ ਫੇਰੀ ਜਾਵੇ, ਇਹੋ ਜਿਹੜੇ ਕਪਟੀ ਲੋਕ ਨੇ ਨਾ, ਛਲੀਏ ਲੋਕ, ਇਹਨਾਂ ਦੀ ਕਹਿੰਦੇ ਸੰਗਤ ਨਾ ਕਰੇ। ਅਤੇ ਕਲਹੀ ਕਹਿੰਦੇ ਜਿਹੜਾ ਕਲੇ ਪਾਉਣ ਵਾਲਾ, ਹਰ ਸਮੇਂ ਜਿਹੜਾ ਲੜਾਈ ਝਗੜਾ ਪਾਈ ਰੱਖਦਾ, ਕਲੇ ਪਾਈ ਰੱਖਦਾ ਹੈ, ਉਹਨਾਂ ਦੇ ਰੋਟੀ ਦੀ ਬੁਰਕੀ ਨਹੀਂ ਲੰਘਦੀ ਜਿੰਨਾ ਚਿਰ ਕਿਸੇ ਨਾਲ ਕਲੇ ਨਾ ਕਰੇ, ਕਹਿੰਦੇ ਕਲੇ ਕਰਨ ਵਾਲੇ ਦੀ ਵੀ ਸੰਗਤ ਨਾ ਕਰੇ। ਅਤੇ ਕੂਰ ਨਾਮ ਹੈ ਝੂਠ ਬੋਲਣ ਵਾਲੇ ਦਾ, ਜਿਹੜਾ ਝੂਠ ਬੋਲਦਾ ਉਹਦਾ ਵੀ ਕਹਿੰਦੇ ਵੀ ਸੰਗ ਨਾ ਕਰੇ, ਆਪ ਵੀ ਉਹ ਆਪਣੀ ਲੋੜ ਨੂੰ ਝੂਠ ਬੋਲਦਾ ਹੈ ਅਤੇ ਹੋਰਾਂ ਨੂੰ ਵੀ ਮਹਾਰਾਜ ਸਾਹਿਬ ਜੀ ਕਹਿੰਦੇ ਵੀ ਐਵੇਂ ਕਿਸੇ ਦਿਨ ਝੂਠਾ ਹੀ ਕਰੇਗਾ। ਝੂਠੇ ਬੰਦੇ ਦੇ ਨਾਲ ਬੈਠੇ ਹਾਂ, ਕਿਸੇ ਦਿਨ ਕੋਈ ਉਹਦੀ ਹਾਮੀ ਭਰਨੀ ਪਈ ਤਾਂ ਝੂਠਾ ਹੀ ਪੈਣਾ ਪਊਗਾ। ਇਸ ਕਰਕੇ ਚਾਰ ਕੱਕੇ ਕਹੇ ਨੇ, ਕਾਮੀ, ਕਪਟੀ ਜਿਹੜਾ ਅੰਦਰ ਕੁਝ ਹੋਰ ਹੋਵੇ ਬਾਹਰੋਂ ਕੁਝ ਹੋਰ ਬਣ ਕੇ ਵਿਖਾਵੇ, ਕਲੇ ਕਲੇਸ਼ ਕਰਨ ਵਾਲਾ ਅਤੇ ਝੂਠ ਬੋਲਣ ਵਾਲਾ, ਇਹਨਾਂ ਦੀ ਕਹਿੰਦੇ ਸੰਗਤ ਨਾ ਕਦੇ ਭੁੱਲ ਕੇ ਵੀ ਕਰੇ। ਜਾਣ ਰਹੇ ਨਿਤ ਦੂਰ, ਇਹਨਾਂ ਨੂੰ ਜਾਣ ਕੇ ਵੀ ਇਹ ਨੁਕਸਾਨ ਹੀ ਕਰਨਗੇ, ਜਦੋਂ ਪਤਾ ਲੱਗ ਜਾਵੇ ਵੀ ਇਹ ਬੰਦਾ ਵਿਕਾਰੀ ਹੈ, ਇਹ ਬੜਾ ਛਲੀਆ ਹੈ, ਇਹ ਬੜਾ ਝੂਠਾ ਹੈ, ਇਹ ਬੜਾ ਕਲੇਖੋਰ ਹੈ, ਜਦੋਂ ਇਹ ਗੱਲ ਪਤਾ ਲੱਗ ਜਾਵੇ, ਪਤਾ ਲੱਗ ਜਾਂਦੀ ਸੰਸਾਰ 'ਚ ਕੋਈ ਗੱਲਾਂ ਗੁੱਝੀਆਂ ਥੋੜ੍ਹਾ ਰਹਿੰਦੀਆਂ, ਪਰ ਜਦੋਂ ਮਹਾਰਾਜ ਕਹਿੰਦੇ ਪਤਾ ਲੱਗ ਜੇ ਤਾਂ ਇਹਨਾਂ ਤੋਂ ਕਹਿੰਦੇ ਵੀ ਦੂਰ ਹੀ ਰਹੇ, ਇਹਨਾਂ ਦਾ ਕਦੀ ਵੀ ਕਹਿੰਦੇ ਵੀ ਵਿਸਾਹ ਨਾ ਕਰੇ, ਇਹਨਾਂ ਦੀ ਸੰਗਤ ਨਾ ਕਰੇ, ਸੰਗਤ ਕਰਕੇ ਹੀ ਬੰਦਾ ਖਰਾਬ ਹੁੰਦਾ ਏ।
ਕਲਗੀ ਧਰ ਉੱਠ ਖਰੇ। ਇਸ ਤਰ੍ਹਾਂ ਸਿੱਖਿਆ ਦੇ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਭਾ ਖਾਰਜ ਹੋ ਗਈ, ਦੀਵਾਨ ਦੇ ਵਿੱਚੋਂ ਉੱਠ ਖੜੋਤੇ। ਸੁੰਦਰ ਮੰਦਰ ਮਹਿ ਚੱਲ ਬਰੇ, ਸੋਹਣੇ ਜਿੱਥੇ ਮਹਾਰਾਜ ਦੇ ਮਹਿਲ ਬਣੇ ਨੇ ਨਿਵਾਸ ਸਥਾਨ, ਉੱਥੇ ਚਲੇ ਗਏ ਚੱਲ ਕੇ। ਸਿੱਖ ਆਪਣੇ ਥਾਨ ਸਿਧਾ, ਸਿੱਖ ਵੀ ਆਪੋ ਆਪਣੇ ਆਸਣਾਂ ਤੇ ਜਿੱਥੇ ਜਿੱਥੇ ਕੋਈ ਆਸਣ ਫੜਾ ਲੱਗਾ ਸੀ ਉੱਥੇ ਚਲੇ ਗਏ। ਗੁਰੂ ਕਰਮ ਕੋ ਹਿਰਦੈ ਚਿਤਾਰੇ, ਦਿਲ ਵਿੱਚ ਜਾ ਕੇ ਗੁਰੂ ਦੇ ਕਰਮ ਗੁਰੂ ਦੇ ਉਪਦੇਸ਼ ਨੂੰ ਚਿਤਾਰਦੇ ਨੇ ਵੀ ਸਤਿਗੁਰਾਂ ਨੇ ਆਹ ਸਿੱਖਿਆ ਦਿੱਤੀ ਹੈ ਤੇ ਆਪਾਂ ਮਹਾਰਾਜ ਦੀ ਸਿੱਖਿਆ ਨੂੰ ਮੰਨਣਾ ਹੈ। ਇੱਕ ਦਿਨ ਸਭਾ ਮਜਾਰੇ, ਕਹਿੰਦੇ ਵੀ ਏਦਾਂ ਹੀ ਸਮਾਂ ਲੰਘਦਾ ਗਿਆ, ਫਿਰ ਇੱਕ ਦਿਨ ਦੀ ਗੱਲ ਹੈ। ਸੌ ਸਾਖੀ ਦੀ ਇਕੱਤਵੀਂ ਸਾਖੀ ਦਾ ਉਲੱਥਾ ਕਵੀ ਜੀ ਕਰਦੇ ਨੇ ਵੀ ਇੱਕ ਦਿਨ ਸਭਾ ਦੇ ਵਿੱਚ ਜਿੱਥੇ ਦੀਵਾਨ ਸਜਿਆ ਹੋਇਆ ਹੈ, ਗੁਰ ਬੈਠੇ ਸੇਵਕ ਪਰਿਵਾਰ, ਗੁਰੂ ਕਲਗੀਧਰ ਮਹਾਰਾਜ ਤਖ਼ਤ ਤੇ ਬਿਰਾਜਮਾਨ ਨੇ ਤੇ ਸਤਿਗੁਰੂ ਮਹਾਰਾਜ ਜਿੱਥੇ ਬੈਠੇ ਨੇ ਉੱਥੇ ਸ਼ਰਧਾ ਭਾਵਨਾ ਦੇ ਨਾਲ ਜਿਵੇਂ ਤੁਸੀਂ ਬੈਠੇ ਹੋ ਮਹਾਰਾਜ ਦੇ ਚਾਰ ਸ਼ੇਰੇ, ਇਹਦਾ ਗੁਰੂ ਦੀਆਂ ਸੰਗਤਾਂ ਗੁਰੂ ਕੇ ਸਿੱਖ ਘੇਰਾ ਘੱਟ ਕੇ ਬੈਠੇ ਹੋਏ ਨੇ। ਬੋਲਿਓ ਇੱਕ ਸਿੱਖ ਤੇ ਸਕਾਲਾ, ਉਸ ਵੇਲੇ ਇੱਕ ਸਿੱਖ ਹੱਥ ਜੋੜ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਹਿਣ ਲੱਗਾ, ਭਾਉਜਲ ਤਰਕੇ ਯਤਨ ਸੁਖਾਲਾ, ਇਹ ਸੱਚੇ ਪਾਤਸ਼ਾਹ ਸੰਸਾਰ ਸਮੁੰਦਰ ਤੋਂ ਪਾਰ ਹੋਣ ਦਾ ਕੋਈ ਸੌਖਾ ਜਿਹਾ ਯਤਨ ਦੱਸੋ, ਢੰਗ ਦੱਸੋ ਵੀ ਕਿਵੇਂ ਸੰਸਾਰ ਤੋਂ ਬਚੀਏ, ਕਿਵੇਂ ਤਰ ਜਾਈਏ। ਸਤਿਗੁਰ ਜੀ ਤੁਮ ਕਰਹੋ ਉਚਾਰ, ਇਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਸੀਂ ਆਪਣੇ ਮੁੱਖ ਤੋਂ ਉਚਾਰਨ ਕਰਕੇ ਸਾਨੂੰ ਸੰਸਾਰ ਤੋਂ ਤਰਨ ਦਾ ਉਪਦੇਸ਼ ਦੇਵੋ। ਜਿਸ ਉਪਦੇਸ਼ ਨੂੰ ਸੁਣ ਕੇ ਮੇਰਾ ਵੀ ਭਲਾ ਹੋਵੇ ਤੇ ਆ ਬਾਕੀ ਜਿਹੜੇ ਸਿੱਖ ਭਾਈ ਬੈਠੇ ਆ ਵੀ ਤੁਹਾਡਾ ਉਪਦੇਸ਼ ਹਿਰਦੇ ਚ ਧਾਰ ਕੇ ਵੀ ਸੰਸਾਰ ਤੋਂ ਸੌਖੇ ਆ ਮਰ ਜਾਣ। ਸ਼ਾਸਤਰਾਂ ਕੇ ਪੰਡਿਤ ਜੇ, ਕਿਉਂਕਿ ਪਾਤਸ਼ਾਹ ਜੀ ਸੌਖਾ ਰਾਹ ਤਾਂ ਮੰਗਿਆ ਪਾਰ ਹੋਣ ਦਾ, ਕਿਉਂਕਿ ਜਿਹੜੇ ਸ਼ਾਸਤਰਾਂ ਦੇ ਜਿਹਨਾਂ ਛੇ ਸ਼ਾਸਤਰ 27 ਸਿਮਰਤੀਆਂ, ਇਹ ਵਿਦਵਤਾ ਵਾਲੇ ਜਿਹੜੇ ਪੰਡਿਤ ਨੇ ਜਿਨ੍ਹਾਂ ਨੇ ਵੱਡੇ ਵੱਡੇ ਗ੍ਰੰਥ ਪੜ੍ਹੇ ਹੋਏ ਹਨ, ਮਾਰਗ ਬਿਖਮ ਬਤਾਵਹਿ ਤੇ, ਜਦੋਂ ਉਹਨਾਂ ਨੂੰ ਪੁੱਛੀਏ ਨਾ ਵੀ ਕੋਈ ਦੱਸੋ ਵੀ ਕਿੰਨਾ ਔਖਾ ਹੈ ਕਿੰਨਾ ਸੌਖਾ ਹੈ, ਉਹ ਕਹਿੰਦੇ ਵੀ ਸੰਸਾਰ ਤੋਂ ਤਰਨਾ ਤਾਂ ਬੜਾ ਕਠਿਨ ਹੈ। ਮਹਾਰਾਜ ਜਦੋਂ ਕਿਸੇ ਵਿਦਵਾਨ ਕਿਸੇ ਪੰਡਿਤ ਨੂੰ ਪੁੱਛਦੇ ਆ ਉਹ ਕਹਿੰਦੇ ਵੀ ਬੜਾ ਔਖਾ ਹੈ ਵੀ ਸੰਸਾਰ ਤੋਂ ਤਰ ਨਹੀਂ ਸਕਦੇ। ਸੰਤ ਸਭਾ ਮਹਿ ਕਹਿਓ ਕਿਰਪਾਲਾ, ਇਸ ਕਰਕੇ ਆਪ ਕਿਰਪਾ ਕਰਕੇ ਸੌਖਾ ਰਾਹ ਦੱਸੋ ਪਾਤਸ਼ਾਹ, ਕੀ ਕਠਿਨ ਹੈ ਸੰਸਾਰ ਤੋਂ ਤਰਨਾ ਜਾਂ ਸੌਖਾ ਹੈ, ਨਾਲ ਇਹ ਵੀ ਦੱਸੋ। ਮਹਾਰਾਜ ਨੇ ਜਦੋਂ ਸਿੱਖ ਦੀ ਬੇਨਤੀ ਸੁਣੀ ਸਾਰੀ ਸੰਗਤ ਦੇ ਸੁਣਦਿਆਂ ਹੋਇਆ ਕਿਰਪਾਲੂ ਸਤਿਗੁਰੂ ਕਹਿਣ ਲੱਗੇ, ਚਰਨੋਂ ਪਾਓ ਵਿਸਾਲ ਸੁਖਾਲਾ, ਕਹਿਣ ਲੱਗੇ ਭਾਈ ਇੱਦਾਂ ਦੀ ਤਾਂ ਗੱਲ ਕੋਈ ਨਹੀਂ ਹੈ, ਸੰਸਾਰ ਸਮੁੰਦਰ ਤੋਂ ਤੇ ਕਹਿੰਦੇ ਵੀ ਬਹੁਤਾ ਹੀ ਜ਼ਿਆਦਾ ਸੌਖਾ ਹੈ ਤਰਨਾ, ਬਹੁਤ ਹੀ ਸੌਖਾ ਸੰਸਾਰ ਤੋਂ ਤਰ ਜਾਈਦਾ ਹੈ। ਕਹਿੰਦੇ ਵੀ ਉਹਦਾ ਢੰਗ ਤਰੀਕਾ ਇਹ ਹੈ ਵੀ ਜਿਹੜਾ ਮਨ ਧੰਦਿਆਂ ਵਿੱਚ ਦੌੜਦਾ ਹੈ, ਹਰ ਸਮੇਂ ਜਦੋਂ ਮਨ ਧੰਦਿਆਂ ਦੇ ਵਿੱਚੋਂ ਦੌੜਨੋਂ ਹਟ ਗਿਆ, ਭਾਵ ਇਹ ਨਹੀਂ ਵੀ ਕੰਮ ਨਹੀਂ ਕਰਨਾ, ਕੰਮ ਕਰਨ ਤੋਂ ਕਿਰਤ ਕਰਨ ਤੋਂ ਨਹੀਂ ਸਤਿਗੁਰਾਂ ਰੋਕਿਆ, ਭਾਵ ਇਹ ਹੈ ਵੀ ਇੱਕ ਤਾਂ ਆਪਾਂ ਕੰਮ ਕਰਦੇ ਹਾਂ, ਕੰਮ ਕਰਕੇ ਘਰੇ ਬੈਠੇ ਹੋਈਏ ਤਾਂ ਵੀ ਸਾਡਾ ਮਨ ਉਹ ਧੰਦਿਆਂ 'ਚ ਹੀ ਹੁੰਦਾ ਕਿ ਟਿਕ ਜਾ ਹੁਣੀ ਬਹਿ ਜਾ ਵੀ ਸਾਰਾ ਦਿਨ ਕੰਮ ਕਰ ਲਿਆ, ਨੇਰ ਸਵੇਰ ਕੰਮ ਕਰ ਲਿਆ ਅਤੇ ਉਹ ਕੰਮ ਕਰਦਿਆਂ ਹੋਇਆ ਵੀ ਹੁਣ ਤੂੰ ਬਾਣੀ ਪੜ੍ਹ ਕੋਈ ਨਾਮ ਜਾ, ਪਹਿਲੀ ਗੱਲ ਤਾਂ ਇਹ ਹੈ ਵੀ ਕੰਮ ਕਰਦਿਆਂ ਹੋਇਆ ਵੀ ਹੱਥ ਪਾਓ ਕਰ ਕਾਮ ਸਭ ਚੀਤ ਨਿਰੰਜਨ ਨਾਲ, ਵੀ ਤੇਰਾ ਚਿੱਤ ਨਿਰੰਜਨ ਪਰਮੇਸ਼ੁਰ ਦੇ ਨਾਲ ਜੁੜਿਆ ਰਹਿਣਾ ਚਾਹੀਦਾ ਹੈ। ਪਰ ਫਿਰ ਵੀ ਸਾਹਿਬ ਜੀ ਕਹਿੰਦੇ ਵੀ ਜਿਹੜਾ ਮਨ ਹੈ ਨਾ ਇਹ ਜਦੋਂ ਧੰਦਿਆਂ ਵਿੱਚ ਦੌੜਨੋਂ ਹਟ ਗਿਆ, ਭਾਵ ਜਦੋਂ ਸੰਕਲਪ ਵਿਕਲਪ ਰੁਕ ਗਏ, ਜਿਹੜਾ ਮਨ ਹਰ ਸਮੇਂ ਭਟਕਦਾ ਹੈ, ਜਦੋਂ ਇਹ ਮਨ ਇਕਾਗਰ ਹੋ ਕੇ ਮਨ ਟਿਕ ਕੇ ਠਹਿਰ ਗਿਆ, ਉਸ ਵੇਲੇ ਮਨ ਸ਼ਾਂਤ ਹੋ ਗਿਆ, ਮਹਾਰਾਜ ਕਹਿੰਦੇ ਫਿਰ ਮਨ ਸ਼ਾਂਤ ਹੋ ਜਾਂਦਾ ਏ ਜਿਸ ਵੇਲੇ ਧੰਦਿਆਂ ਵਿੱਚ ਦੌੜਨ ਵੱਲੋਂ ਮਨ ਹਟ ਜਾਂਦਾ ਹੈ। ਮਨ ਧੰਦਿਆਂ 'ਚ ਦੌੜਨੋਂ ਹਟ ਗਿਆ, ਅੰਦਰ ਸ਼ਾਂਤੀ ਆਈ, ਜਦੋਂ ਸ਼ਾਂਤੀ ਆਈ ਤਾਂ ਬਸ ਇਹੀ ਸੰਸਾਰ ਨੂੰ ਤਰਨ ਦੇ ਲਈ ਇਹ ਕਦਮ ਵਧਾਉਣੇ ਹਨ। ਦੂਜੀ ਵਾਰ ਪਾਤਸ਼ਾਹ ਨੇ ਇਹ ਕਿਹਾ ਵੀ ਸ਼ਾਂਤੀ ਆਉਣੀ ਚਾਹੀਦੀ ਹੈ, ਤੀਸਰਾ ਮਹਾਰਾਜ ਨੇ ਇੱਕ ਹੋਰ ਉਪਾਅ ਦੱਸਿਆ ਸੰਸਾਰ ਤੋਂ ਤਰਨ ਦੇ ਲਈ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਭੰਬੀਰੀ ਕੋ ਪੰਖ ਸਮਾਨਾ, ਪਾਤਸ਼ਾਹ ਜੀ ਕਹਿੰਦੇ ਵੀ ਜਿਵੇਂ ਭੰਬੀਰੀ ਦੇ ਪੰਖ ਆਉਂਦੇ ਨੇ ਨਾ, ਉਹ ਜਹਾਜ਼ ਜੇ ਵੀ ਕਹਿ ਦਿੰਦੇ ਆ, ਆਹ ਬਰਸਾਤਾਂ ਜਾਮ ਹੀ ਬਾਹਰ ਆਉਂਦੇ ਨੇ, ਜਿਵੇਂ ਆਪਾਂ ਵੇਖਦੇ ਹਾਂ ਘਰਾਂ ਦੇ ਵਿੱਚ ਗੰਢੇ ਪਿਆਜ਼ ਆਦਿ, ਇਹਨਾਂ ਦੀ ਇੱਕ ਸਭ ਤੋਂ ਉੱਪਰਲੀ ਪਰਤ ਹੁੰਦੀ ਹੈ ਬੜੀ ਪਤਲੀ ਜਿਹੀ, ਜਿੱਦਾਂ ਦੀ ਉਹ ਪਰਤ ਹੁੰਦੀ ਹੈ ਨਾ ਪਤਲੀ ਜਿਹੀ ਪਰਤ ਹੁੰਦੀ, ਇੱਦਾਂ ਦੇ ਉਹ ਭੰਬੀਰੀ ਦੇ ਪੱਤੇ ਹੁੰਦੇ ਨੇ।
सतगुरु साहब जी ने तीन उदाहरण दे के समझा रहे ने। पहली यह दी सी भी मन धंधिया च दौड़दा पर जदों धंधा धावत रह गए मन में शब्द आनंद गुरु शब्द द्वारा कहते मन में आनंद आ जाएगा। जो मन में आनंद आने लग पाया फिर जी अशांति बनी है ना फिर ताप पाप सब मिटे रोग शीतल मन पाया फिर कहते भी आदि व्याधि उपाधि आदिक ताप मिट जाते हैं तो जोड़ा मन है ये मन बिल्कुल शीतल हो जाता है मन बिल्कुल कहते भी शांत हो जाता है। जो मन शांत होता है फिर अगे महाराज कहते हैं भी पढ़ता इन्ना की है भंभीरी के पाद पढ़ो बिन पेखे दूर आयो कहते जिमें भंभीरी के पत्ते होंगे ने ना इन्ना की सुखम हौमें का पड़ता है इन्ना की फर्क है रब के साडे च जिमें गंढे की जी पतली जी परत होंगी है जिमें भंभीरी के पत्ते होंगे ने इस तरह पातशाह कहते फिर पढ़ो भंभीरी के पंख होंगे ने इन्ना क महाराज साहब कहते रब तो साड़ी वित है पर दो अत सूखम बिरमायो कहते अत्यंत ही सूखम पड़ता है। एक तो साड़िया अखा ने जिन्होंने परमेश्वर नूं वेखना है अंतरीव अखा एक तो है जिवें कोई वस्तु है बाहर दी उदाहरण समझ लो भी एक तो साढ़े नेत्र ने एक जिहड़ी चीज़ अगे वेखनी होवे दूजा वह है पर विच थोड़ा आ जाए पड़दा आ जाए अखां तो भावें दिखदा है पर परले पासे की पिया है भंभीरी दे पत्ते जिन्ने कहिंदे पड़दे दे विच्चों वी सानू सामने वाली वस्तु नहीं दिखदी। इस तरह परमेश्वर साढ़े अंदर बैठा है फर्क इन्ना की है भंभीरी के पाद परदो बिन पेखे दूर आयो कहिंदे भंभीरी दे खंभां दे भंभीरी दे जिहड़े पत्ते जे हन बस इन्ना कु पड़दा पिया है होमे दा सूखम होमे जिहड़े गुरमुख प्यारे ने ना नाम अभ्यासी वह दसदे हन भी कई वारां तां कई जन्म लग जांदे ने परमेश्वर नू प्राप्त करदे आ कई वार कहिंदे भी झट ही परमेश्वर की प्राप्ति हो जाती कईआं नू इह रब दी मौज है ते कई वार ऐसा भी है रब नू प्राप्त करन दे नेड़े पहुंचे माड़ी जी होमे आ गई कहिंदे फिर डिग पे थले डिग पे कोठे ते चढ़ के कोई थले डिग पे फिर चढ़ना पऊगा नाले होर औखा की हो जांदा नाल सट्टां लग गईआं ते जिहड़ा इस तरह एक तरह उपरली पौड़ी ते जा के डिग्गिया होमे दे सहत उन्हों होर औखा हो गया क्योंकि मन में पछतावा भी रहना भी मैं हमें ना करता तो मैं पहुँच गया से मंजिल से। इस तरह महाराज साहब जी कहते भी ये भरम का एक पर्दा ही है पर यह भरम के पर्दे खुल जाते हैं भरम के पर्दे सतगुर खोले महाराज पर्दा खोल देंगे नहीं तो कंध ओले प्रदेश वाली कहावत है कंध दे ओले प्रदेश ही है इवें थोड़ा जहा पर्दा है पता ही नहीं रब कित्थे है कोई कित्थे समझदा कोई कित्थे समझदा साहब कहते भी ये सूखम जी भी जो होमे मर जाती है जिन्ना चर बंदे दे अंदर होमे आ उन्ना चर वाहेगुरु नूं वेखे तो बगैर दूर समझदा भी रब कित्थे दूर बैठा है। तीन दृष्टांत महाराज साहब जी ने जो दिते महाराज साहब जी का पावन पवित्र उपदेश सुन करके निकट सभा सब सुनते सभा सभा में जिन्हें भी माई भाई बैठे से सारे सुन रहे सन भी मन भटकदे नूं रोकना है शांति प्राप्त होवेगी पड़दा होमे का जिहड़ा है गुरु की कृपा ना दूर करना है वाहेगुरु के दर्शन होणगे इहो जिहे दृष्टांत सुन रहे सन कृपा कर गुरु उचारा फिर कलगी धर महाराज जी कृपा करके कहन लगे सिखा पुन तरन सुखा ये सिखा संसार तो तरना दे बहुता ज्यादा सौखा है राम राम सिमरन को करिए ओ महाराज किवें तरना साहब कहिंदे आखो सतनाम श्री वाहेगुरु कहिंदे सिमरन करी जा वाहेगुरु नाम जहाज है चढ़े सो उतरे पार जो श्रद्धा कर सेव दे गुर पार उतारन हार गुरु पार कर दिंदा कलगीधर साहब जी कहते संसार तो करना वे बड़ा सौखा है वो की ढंग है महाराज राम राम सिमरन को करी है कहते राम रमे परमेश्वर दे नाम का सिमरन करते रहो पूर्व पहला की करना सिमरन करके पिछले पाप कर्म किते हो नाश कर लो। कई ना बंदा कहिंदा मैं काम तो माड़ा कोई नहीं किया पर पता नहीं है भी मेरे नाल इदा क्यों हो रहा है मैनू दुख क्यों मिल रहे हैं वह कारण है भी पिछले भी असी पाप किते हो भार चक्की फिर वो कड़ा मुक गया पिछला करजा कड़ा लस गया साडा वो करजा लाओ साहब कहिंदे पहला
सिमरन ज्यों ज्यों करी जाओगे, जो ज्यों ज्यों वाहेगुरु वाहेगुरु का अभ्यास करोगे, जेड़े पहले जन्मों के पाप किए हैं, पूर्वले जन्मों के जेड़े कोई मंद कर्म किए हैं पिछले, वो सारे ही महाराज कहते सिमरन करके नाश कर लईए। चित दे विच सिमरन करदे आ एक गल पक्की बननी है भी अखीर एक दिन मर जाना है, फिर कादे वास्ते लोगों के नाल अड्डे फाए लैने ने। चित दे विच ये भी हो भी मर ही जाना है, तो जो मरना है तो फिर कहते भी क्यों किसी नाल लड़ाइया लैनिया, क्यों सोचना है भी मैं फलाने का नुकसान करदा, फिर किवें सोचेगा मैं उहदी कंध ढा के उहदा कब्जा करना, वह काम करना आ करना। साहिब गुरु गोबिंद सिंह महाराज कहिंदे एक तां सिमरन करी जाओ ते दूसरा मौत चेते रखो, जदों मौत चेते रहेगी फिर पाप नहीं करोगे। पता है भी एक दिन मर जाना, कातों भी थोड़ी जी जिंदगी है, किन्ने कु सवास ने, किड्डी कु जिंदगी है, कितें पहलां लोग सौ तो भी टप जाते सन, पर हुण तां सौ तीकर नहीं जाता कोई, इत्थे सत्तर अस्सी के लागे खेड बिगड़ जाती है, इत्थे ही सारा कहिंदे भी समा पूरा हो जाता है। फिर इन्नी कु उम्र किन्नी कु उम्र होंदी है भी इन्नी कु उम्र दे विच भी सारी उम्र जे लोगों नाल लड़दियां लंघ गई, झगड़दियां लंघ गई, ईरखा करदियां लंघ गई, निंदियां करदियां लंघ गई, कहिंदे भी फिर जिंदगी खराब ही होनी है ना। इस करके एक तो सिमरन करो ते दूजा सदा मौत चेते रखिया करो। इत्थे बैठे थोड़ा रहना है, कई हजार अरब लोग इतों संसार तो कूच कर गए ने, कर रहे ने, एक दिन असी भी कूच कर जाना है, ये संसार को चले जाना है। इस करके मौत को चेते रख के रब का सिमरन करो ते माड़े कमां तो बचे रहोगे। नदी प्रवाह जगत को थिरना, क्योंकि संसार है जो ये नदी वांग ही है, जिवें नदी का प्रवाह है किसी दरिया के कंढे दे खलो जो पानी पुलों के हेठां दी किन्नी जरा लंघ गया है वो पता नहीं लगता। इस तरह नदी के प्रवाह के अनुसार ही जगत है, संसार की मर्यादा इस तरह ही है, जिवें दरियावां दे पानी नहीं ना ठहरदे, इस तरह जगत ठहरदा नहीं है, तो चलता ही जाता है। इस करके दो गल्लां ना भुलाओ, एक रब का नाम ते दूजा नाम जपदे आ मौत नूं चेते रखो। मौत ना होए है पाप दुखारो, जे इदा करोगे नाम जपोगे अपना मरण का समा चेते रखोगे भी एक दिन लेखा भी देना, फिर कहिंदे दुख देने वाले पाप कर्म तुसी नहीं करोगे, तुहाडे को पाप कीता ही नहीं जाना। फिर उपदेश सार वस्तु जो है, उपदेश सुनो ते जिहड़ी सार वस्तु है ना, जिहड़ी महाराज कहिंदे सिद्धांत वाली गल है, नाम मन चा राखन चित दोए, ओ केड़ी गल है, एक राम परमेश्वर दा नाम ते दूजा मरना, ये दोवें ही अपने चित दे विच साहिब कहिंदे साडा उपदेश सुन के वसा के रखो, ये दिल विच गल्लां वसा लो जे अपना भला चाहुंदे हो। धारण करियो जिन्हो उपदेश, ते जिन्हां जिन्हां ने गुरु साहिब कहिंदे भी ये पवित्र उपदेश सुन के मन्निया ते धारण कीता है, चित राखे जुग मिटहि कलेश, चित राखे जुग दोवें जमण मर जम, वाहेगुरु परमेश्वर का नाम ते मौत का भय जिन्हां ने चित दे विच रखिया है, उन्हां दे सब कलेश झगड़े झांबे नाश हो गए ने। सतगुरु दर्शन काटत पाप, क्योंकि सतगुरु साहिब दे दर्शन करन दे नाल सब जन्मां जन्मांतरां दे पाप कटे जांदे ने, दर्शन करन वाले दे सने सने निर्मल होया, सहजे सहजे कहिंदे भी अंदर दी मैल अंदर दी गंदगी धोती जांदी है ते फिर अंदरों फिर आप शुद्ध निर्मल हो जाईदा है। हजारा ही जीवां दा उधार करन वाला है परमेश्वर दा नाम। अवजर डूबत के होए तारन, संसार समुंदर विच जिहड़े डुबदे हन जदों गुरु दा नाम दा आसरा लैंदे ने, महाराज साहिब उहनूं इदां तार दिंदे ने जिवें जहाज ते चढ़ के तर जाईदा है। भजन विखे सिखण लिव लागी, इस तरह महाराज दा जिहड़े उपदेश सुणदे ने ਉਹਨਾਂ ਗੁਰਸਿੱਖਾਂ ਦੀ ਭਜਨ ਬੰਦਗੀ ਕਰਨ ਵਿੱਚ ਲਿਬਰਤੀ ਠਹਿਰ ਗਈ ਹੈ। ਪਦ ਪੰਕਜ ਕੀਰਤ ਜਾਗੀ, ਗੁਰੂ ਸਾਹਿਬ ਜੀ ਦੇ ਚਰਨ ਕਮਲਾਂ ਦੇ ਪਿਆਰ ਦੀ ਕਹਿੰਦੇ ਵੀ ਉਹਨਾਂ ਦੇ ਅੰਦਰ ਮਰਿਆਦਾ ਜਾਗ ਪਈ, ਉਤਸ਼ਾਹ ਜਾਗ ਪਿਆ ਵੀ ਪਰਮੇਸ਼ਰ ਗੁਰਾਂ ਦੇ ਨਾਮ ਨਾਲ ਜੋੜ ਕੇ ਰੱਖਣਾ, ਪਰੇ ਚਿੱਤ ਨੂੰ ਚਿੱਤ ਦਾ ਪ੍ਰੇਮ ਗੁਰੂ ਸਾਹਿਬ ਨਾਲ ਲਾਉਣਾ ਹੈ। ਸ਼ਸਤਰਾਂ ਕੋ ਹੋਇਆ ਅਭਿਆਸ, ਕਿਤੇ ਗੁਰੂ ਕੇ ਸਿੰਘ ਸ਼ਸਤਰਾਂ ਦਾ ਅਭਿਆਸ ਆਨੰਦਪੁਰ ਸਾਹਿਬ ਕਰ ਰਹੇ ਨੇ ਵੀ ਜਦੋਂ ਜੰਗ ਜੋ ਦਾਵੇਗਾ ਤੇ ਲੜਾਂਗੇ, ਜਦੋਂ ਵੈਰੀ ਚੜ੍ਹ ਕੇ ਆਏਗਾ ਜੰਗ ਵਿੱਚ ਦੁਸ਼ਟਾਂ ਦਾ ਸੋਧਾ ਲਾਵਾਂਗੇ।
ਬੜ ਭਾਗੇ ਆ ਪੂਰਵਲੇ ਜਨਮਾਂ ਦੇ ਕਹਿੰਦੇ ਜਿਨ੍ਹਾਂ ਦੇ ਕੋਈ ਚੰਗੇ ਭਾਗ ਹਨ ਤਜ ਧਨ ਧਾਮ ਚਰਨ ਗੁਰ ਲਾਗੇ ਉਹ ਆਪਣੇ ਤਜ ਧਨ ਧਾਮ ਮਾਇਆ ਦਾ ਤੇ ਘਰ ਦਾ ਮੋਹ ਛੱਡ ਕੇ ਗੁਰਾਂ ਦੇ ਚਰਨ ਸ਼ਰਨ ਲੱਗ ਗਏ ਹਨ ਇੱਕ ਦਿਨ ਬੈਠੇ ਇੱਕ ਦਿਨ ਦੀ ਗੱਲ ਹੈ ਇੱਦਾਂ ਹੀ ਦੀਵਾਨ ਸਜਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਵਾਨ ਵਿੱਚ ਬਿਰਾਜਮਾਨ ਹਨ ਸਿੰਘ ਸੰਗਤ ਚਾਹੋ ਫੇਰ ਸਾਹਿਬਾਂ ਦੇ ਚਾਰ ਸਫੇਰੇ ਸਿੱਖ ਸੰਗਤਾਂ ਬਿਰਾਜਮਾਨ ਹੋ ਕੇ ਭਾਵਨਾ ਨਾਲ ਦਰਸ਼ਨ ਕਰ ਰਹੀਆਂ ਨੇ ਇੱਕ ਸਿੱਖ ਤਾਂ ਆਏ ਇੱਕ ਮਹਾਰਾਜ ਸਾਹਿਬ ਦੇ ਕੋਲ ਗੁਰਸਿੱਖ ਆਇਆ ਤੇ ਗੁਰੂ ਸਾਹਿਬ ਦੇ ਕੋਲ ਆ ਕੇ ਗੁਰੂ ਸਾਹਿਬ ਜੀ ਦੇ ਸਨਮੁਖ ਖਲੋ ਕੇ ਉਸ ਸਮੇਂ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ ਹੇ ਗਲਗੀਧਰ ਪਾਤਸ਼ਾਹ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਸੀਂ ਪੂਰਨ ਗੁਰੂ ਹੋ ਪੂਰਨ ਹਰ ਅਵਤਾਰ ਹੋ ਤੇ ਪਾਤਸ਼ਾਹ ਮੈਂ ਤੁਹਾਡੀ ਹਜ਼ੂਰੀ ਵਿੱਚ ਆਇਆ ਤੇ ਤੁਹਾਡੇ ਦਰਬਾਰ ਵਿੱਚ ਆ ਕੇ ਤੁਹਾਡੀ ਸ਼ਰਨ ਵਿੱਚ ਪੈ ਗਿਆ ਹਾਂ ਕਹਿਣ ਲੱਗਾ ਮਹਾਰਾਜ ਸੰਸਾਰ ਵਾਲੇ ਪਾਸੇ ਮੈਂ ਦੁਖੀ ਹੋ ਗਿਆ ਹਾਂ ਵੇਖ ਲਿਆ ਵੀ ਹੈ ਨਹੀਂ ਕੋਈ ਵੀ ਖੇਡ ਹੈ ਵੀ ਮਾਇਆ ਹੀ ਹੈ ਛਲ ਹੀ ਹੈ ਜਿਹੜੀ ਵੀ ਚੀਜ਼ ਵੇਖਦੇ ਹਾਂ ਜਿਹਨੂੰ ਸੁੱਖ ਰੂਪ ਸਮਝਦੇ ਹਾਂ ਉਹੀ ਮਹਾਰਾਜ ਦੁੱਖ ਦਾ ਕਾਰਨ ਬਣਦਾ ਹੈ ਸੰਸਾਰ ਵੱਲੋਂ ਮੈਂ ਦੁਖੀ ਹੋ ਗਿਆ ਹਾਂ ਇਹੋ ਵਿਚਾਰ ਨਹੀਂ ਸੁੱਖ ਜੋ ਮੈਂ ਵਿਚਾਰ ਕਰਕੇ ਵੇਖਿਆ ਵੀ ਜਗ ਵਿੱਚ ਕਿਤੇ ਵੀ ਸੁੱਖ ਨਹੀਂ ਹੈ ਨਾਨਕ ਦੁਖੀਆ ਸਭ ਸੰਸਾਰ ਵਿੱਚ ਮਹਾਰਾਜ ਦੁਖੀ ਦੁੱਖ ਵੇਖੇ ਨੇ ਕਿਧਰੇ ਮੈਨੂੰ ਸੁੱਖ ਪ੍ਰਤੀਤ ਨਹੀਂ ਹੋਇਆ ਭੁਲੇਖਾ ਜ਼ਰੂਰ ਪੈਂਦਾ ਹੈ ਵੀ ਇਹ ਸੁੱਖ ਹੈ ਪਰ ਜਿਧਰ ਨੂੰ ਸੁੱਖ ਸਮਝ ਕੇ ਜਾਂਦੇ ਹਾਂ ਉੱਥੇ ਹੋਰ ਵੱਡਾ ਦੁੱਖ ਟੱਕਰ ਜਾਂਦਾ ਹੈ ਤੇ ਪਾਤਸ਼ਾਹ ਮੇਰੀ ਭਾਵਨਾ ਇਹ ਹੈ ਵੀ ਮੇਰੀ ਕਲਿਆਣ ਕਰ ਦਿਓ ਮੇਰੇ ਤੇ ਮਿਹਰਬਾਨਗੀ ਮੇਰੇ ਤੇ ਕਿਰਪਾ ਦਇਆ ਦ੍ਰਿਸ਼ਟੀ ਕਰੋ ਜੰਮਣ ਮਰਨ ਦਾ ਦੁੱਖ ਅਤੇ ਜਿਹੜੇ ਪਾਪ ਹਨ ਇਹ ਮੇਰੇ ਪਾਪ ਪਿਛਲੇ ਕਰਮਾਂ ਦੇ ਪਿਛਲੇ ਜਨਮਾਂ ਦੇ ਜਾਂ ਜੀਵਨ ਵਿੱਚ ਪਿਛਲੇ ਸਮੇਂ ਦੇ ਕੀਤੇ ਅੱਗ ਪਾਪ ਅਤੇ ਜੰਮਣ ਮਰਨ ਦਾ ਦੁੱਖ ਇਹਨਾਂ ਨੂੰ ਸਾਹਿਬ ਜੀ ਤੁਸੀਂ ਕਿਰਪਾ ਕਰਕੇ ਨਾਸ਼ ਕਰ ਦਿਓ ਪਰ ਹਾਂ ਇੱਕ ਗੱਲ ਇਹ ਹੈ ਵੀ ਮਹਾਰਾਜ ਮੈਂ ਕੋਈ ਵਿੱਦਿਆ ਨਹੀਂ ਪੜ੍ਹਿਆ ਮੈਨੂੰ ਕਿਸੇ ਪ੍ਰਕਾਰ ਦੀ ਵਿੱਦਿਆ ਨਹੀਂ ਪੜ੍ਹਨੀ ਆਉਂਦੀ ਪੜ੍ਹਾਈ ਨਹੀਂ ਮੈਂ ਕੀਤੀ ਹੋਰ ਪੜ੍ਹਾਈ ਤਾਂ ਸਾਹਿਬ ਜੀ ਮੈਂ ਹਿਸਾਬ ਕਿਤਾਬ ਦੀ ਜਾਂ ਹੋਰ ਕਿਸੇ ਭਾਸ਼ਾ ਦੀ ਬੋਲੀ ਦੀ ਕਰਨੀ ਤਾਂ ਕੀ ਦੂਰ ਦੀ ਗੱਲ ਹੈ ਵਰਣ ਗੁਰਮੁਖੀ ਲਖੇ ਨਾ ਸੋਈ ਹੈ ਜਿਹੜੇ ਗੁਰਮੁਖੀ ਦੇ ਅੱਖਰ ਨੇ ਨਾ ਊੜਾ ਐੜਾ 35 ਅੱਖਰ ਇਹਨਾਂ ਨੂੰ ਵੀ ਮਹਾਰਾਜ ਮੈਂ ਪੜ੍ਹਨਾ ਨਹੀਂ ਜਾਣਿਆ ਮੈਨੂੰ ਗੁਰਮੁਖੀ ਦੇ ਅੱਖਰ ਵੀ ਪੜ੍ਹਨਾ ਨਹੀਂ ਆਉਂਦੇ ਪਹਿਲਾਂ ਦਾ ਇਹਦਾ ਵਿਰਾਗ ਵੀ ਸੁਣ ਕੇ ਕਲਗੀਧਰ ਸਾਹਿਬ ਕਹਿੰਦੇ ਗੁਰਸਿੱਖਾ ਤੂੰ ਧਨ ਹੈ ਤੂੰ ਕਹਿੰਦੇ ਵੀ ਮਹਾਨ ਹੈ ਭਾਵੇਂ ਤੂੰ ਅਨਪੜ੍ਹੀ ਹੈ ਧਨ ਤੂੰ ਇਸ ਕਰਕੇ ਹੈ ਵੀ ਇਹ ਜਗਤ ਜਿਹੜਾ ਹੈ ਨਾ ਇਹਨੂੰ ਤੂੰ ਦੁੱਖ ਰੂਪ ਕਰਕੇ ਜਾਣ ਕੇ ਤੇ ਤੇਰੇ ਅੰਦਰ ਵੈਰਾਗ ਹੋਇਆ ਹੈ ਇੱਕ ਵੈਰਾਗ ਹੁੰਦਾ ਇਹ ਨਿਰਾਸ਼ਾ ਹੋ ਜਾਣੀ ਵੀ ਕੋਈ ਕੰਮ ਪੂਰਾ ਨਾ ਹੋਣਾ ਪਰ ਇੱਕ ਵੈਰਾਗ ਹੁੰਦਾ ਇਹ ਪਰਮੇਸ਼ਰ ਨਾਲ ਮਿਲਣ ਦੀ ਦਿਲ ਵਿੱਚ ਭਾਵਨਾ ਪੈਦਾ ਹੋ ਜਾਣੀ ਗੁਰਸਿੱਖੀ ਵਿੱਚ ਰੱਬ ਨੂੰ ਮਿਲਣ ਦੀ ਭਾਵਨਾ ਵਾਲਾ ਵੈਰਾਗ ਹੀ ਮੰਨਿਆ ਹੈ ਇਹੀ ਗੁਰਮਤ ਹੈ ਸੰਸਾਰ ਦੇ ਵਿੱਚ ਉੱਦਾਂ ਉਪਰਾਮ ਉਦਾਸ ਹੋ ਕੇ ਨਿਰਾਸ਼ ਹੋ ਕੇ ਨਹੀਂ ਸਿੱਖ ਜਿਉਂਦਾ ਸਿੱਖ ਤਾਂ ਚੜ੍ਹਦੀ ਕਲਾ 'ਚ ਜਿਉਂਦਾ ਹੈ ਕਲਗੀਧਰ ਮਹਾਰਾਜ ਸਾਹਿਬ ਜੀ ਕਹਿਣ ਲੱਗੇ ਸਿੱਖਾ ਤੂੰ ਧੰਨ ਹੈ ਕਿਉਂ ਭਇਓ ਵੈਰਾਗ ਜਗਤ ਦੁੱਖ ਮਾਨਾ ਤੂੰ ਮੰਨ ਲਿਆ ਜਾਣ ਲਿਆ ਵੀ ਸੰਸਾਰ ਦੇ ਵਿਸ਼ੇ ਰੰਗ ਤਮਾਸ਼ੇ ਮਾਇਆ ਇਹ ਸਭ ਕੁਝ ਦੁੱਖ ਰੂਪ ਹਨ ਤੇ ਤੈਨੂੰ ਇਹਨਾਂ ਵੱਲੋਂ ਪ੍ਰਾਪਤਾ ਹੋਈ ਤੇ ਰੱਬ ਨਾਲ ਤੈਨੂੰ ਮਿਲਦੀ ਚਾਹਨਾ ਹੈ ਪਰ ਫੇਰ ਵੀ ਸਾਹਿਬ ਕਹਿੰਦੇ ਹੇ ਭਰਾਵਾ ਹੇ ਗੁਰਸਿੱਖਾ ਸਾਡਾ ਉਪਦੇਸ਼ ਤੂੰ ਮਨ ਦੇ ਵਿੱਚ ਚੰਗੀ ਤਰ੍ਹਾਂ ਜਾਣ ਲੈ ਪੱਲੇ ਬੰਨ ਲੈ ਗੰਢ ਬੰਨ ਲੈ ਜਿਹੜਾ ਕੋਈ ਮੂਰਖ ਹੁੰਦਾ ਹੈ ਨਾ ਕਹਿੰਦੇ ਵੀ ਜਿੰਨਾ ਚਿਰ ਕੋਈ ਅੱਖਰ ਨਹੀਂ ਨਾ ਪੜ੍ਹਦਾ ਜਿੰਨਾ ਚਿਰ ਕੋਈ ਵਿੱਦਿਆ ਨਹੀਂ ਪੜ੍ਹਦਾ ਕਹਿੰਦੇ ਪੜ੍ਹਨ ਪੜ੍ਹਾਉਣ ਤੋਂ ਬਗੈਰ ਉਹ ਸਮਝਦਾ ਨਹੀਂ ਸਮਝ ਨਹੀਂ ਪੈਂਦੀ ਜਿੰਨਾ ਚਿਰ ਆਪਾਂ ਪੜ੍ਹਾਈ ਨਹੀਂ ਕਰਦੇ ਸਾਹਿਬ ਜੀ ਕਹਿੰਦੇ ਵੀ ਜਿਹੜਾ ਬੰਦਾ ਅਨਪੜ੍ਹ ਹੈ ਨਾ ਜਿਹਨੇ ਵਿੱਦਿਆ ਨਹੀਂ ਪੜ੍ਹੀ ਤੇ ਜਿਹੜਾ ਅੰਨਾ ਹੈ ਜਿਹੜਾ ਨੇਤਰਹੀਣ ਹੈ ਕਹਿੰਦੇ ਵੀ ਇੱਕੋ ਗੱਲ ਹੀ ਹੈ ਜਿਹੜਾ ਨੇਤਰਹੀਣ ਹੈ ਉਹਨੂੰ ਵੀ ਕੋਈ ਰਾਹ ਰੂਹ ਦਾ ਪਤਾ ਨਹੀਂ ਲੱਗਦਾ ਤੇ ਜਿਹੜਾ ਅਨਪੜ੍ਹ ਹੈ ਕਹਿੰਦੇ ਵੀ ਉਹ ਵੀ ਅੰਨੇ ਦੇ ਵਾਂਗ ਹੀ ਚੱਲਦਾ ਹੈ ਜਿਹੜੇ ਅੰਨੇ ਪੁਰਖ ਨੂੰ ਨੇਤਰਹੀਣ ਨੂੰ ਕੋਈ ਸਮਝ ਨਹੀਂ ਆਉਂਦੀ ਵੀ ਕਿਧਰ ਨੂੰ ਜਾਣਾ ਹੈ ਤੇ ਅੱਗੇ ਉਹ ਕੌਣ ਆ ਰਿਹਾ ਤੇ ਕੌਣ ਜਾ ਰਿਹਾ ਹੈ ਜਿਵੇਂ ਉਹ ਔਖਾ ਹੋ ਕੇ ਟੋਹ ਟੋਹ ਕੇ ਪੈਰ ਘਸਾ ਘਸਾ ਕੇ ਤੁਰਦਾ ਵੀ ਕਿਤੇ ਸਿੱਧਾ ਟੋਏ 'ਚ ਨਾ ਜਾ ਕੇ ਡਿੱਗਾਂ
नेत्रहीन पुरख जिहड़ा अपनी लांग बहुत छोटी छोटी करके पुटदा है, भी जे कोई अगे गलत जगह आवे तो मैं बच जा। कहिंदे भी जिवें उह नेत्रहीन जिहड़ा है उहनूं समझ नहीं है, इवें जिहड़ा पढ़िया नहीं है, भावें बाहरी अखां उहदियां हैगियां ने पर फिर भी अनपढ़ होण करके नहीं है। बस अड्डे चला गया, किन्नियां बसां लगियां ने, सामने लिखिया भी आह बस फलाने थां जाणी है, पर फिर भी उहनूं नहीं पता लगता, उन्हें पुछना ही पवेगा भी आ बस कितने जानी है, अखर लिखे है फिर भी नहीं पता। इस तरह महाराज साहब जी कहते भी गुरसिखा तू धन तो है भी तेरे अंदर वैराग है, पर यह गल जान ला जो तू कहना ना भी मैं पढ़ना नहीं कुछ जानता, अनपढ़ जरा इदा ही है जिम्मे अखा के होंगे नेत्रहीन हो कोई कोई समझ नहीं पैंती भी किधर जाना तो की करना, हर गल पुछनी पैंती है, दसण वाला पुठे पासे पा दे कुराए पा दे कोई पता नहीं भी ये सही कह रहा या गलत कह रहा है। जिसकी बाणी शुद्ध है, जिहदी बोल बाणी च सच है, जिहदी बोल बाणी की सुधाई है, पवित्र बोल बोलता है, सच्चा बचन कहिंदा है, महाराज साहब कहते हरी जो राय राजा रूप प्रकाश रूप है, वाहेगुरु आके मिलता प्राप्त होता है। इस करके महाराज साहब जी कहते थोड़ा जा बहुता जिन्ना भी हो पढ़ना जरूर चाहिए है, पढ़ाई जरूर करनी चाहिए है। ਇਹਦੇ ਨਾਲ ਕੀ ਹੁੰਦਾ ਵੀ ਪੜ੍ਹਨ ਦੇ ਨਾਲ ਥੋੜ੍ਹੀ ਬਹੁਤ ਅਕਲ ਆਉਂਦੀ ਹੈ, ਫਿਰ ਸ਼ੁੱਧ ਖਬਰਸਾਰ ਹੁੰਦੀ ਹੈ, ਅਤੇ ਖਬਰਸਾਰ ਦੇ ਨਾਲ ਸੁਧਾਰ ਹੈ ਮਨੋ ਆਪਣੇ ਮਨ ਨੂੰ ਜਿਹੜਾ ਜੀਵ ਹੈ ਜਦੋਂ ਬੁੱਧੀ ਸ਼ੁੱਧ ਹੋ ਜਾਂਦੀ ਫਿਰ ਮਨ ਵੀ ਆਪੇ ਹੀ ਸੁਧਾਰ ਲੈਂਦਾ ਹੈ। ਜੇ ਕੋਈ ਗੁਰਮਤ ਦੀ ਪੜ੍ਹਾਈ ਕੀਤੀ ਹੋਵੇ ਤਾਂ ਫਿਰ ਪਤਾ ਲੱਗਦਾ ਵੀ ਗੁਣ ਕੀ ਹੈ ਅਵਗੁਣ ਕੀ ਹੈ, ਕਿਹੜਾ ਕੰਮ ਕਰਨ ਯੋਗ ਹੈ ਕਿਹੜਾ ਕੰਮ ਨਹੀਂ ਕਰਨ ਯੋਗ, ਇਹ ਗੱਲਾਂ ਦੀ ਸਮਝ ਪੈ ਜਾਂਦੀ ਹੈ। ਆਹ ਸਾਰੀਆਂ ਗੱਲਾਂ ਦੀ ਕਹਿੰਦੇ ਦਿਲ ਵਿੱਚ ਸ਼ੁੱਧ ਖਬਰ ਸਾਰ ਜਾਣ ਕੇ ਉਹਦੇ ਅਨੁਸਾਰ ਚੱਲਦਾ ਵੀ ਇਹ ਗੁਣ ਕਿਹੜੇ ਹਨ ਅਤੇ ਅਵਗੁਣ ਕਿਹੜੇ ਨੇ, ਉੱਦਾਂ ਨਹੀਂ ਕੁਝ ਪਤਾ ਲੱਗਦਾ ਗੁਣ ਅਵਗੁਣਾਂ ਦਾ, ਅਤੇ ਨਾ ਇਹ ਪਤਾ ਲੱਗਦਾ ਵੀ ਕਰਨਾ ਕੀ ਚਾਹੀਦਾ ਜੀਵਨ ਵਿੱਚ ਅਤੇ ਕੀ ਨਹੀਂ ਕਰਨਾ ਚਾਹੀਦਾ। ਸਾਹਿਬ ਕਹਿੰਦੇ ਵੀ ਜੇ ਚਾਰ ਅੱਖਰ ਪੜ੍ਹ ਜਾਏਗਾ ਗੁਰਮਤਿ ਦੀ ਪੜ੍ਹਾਈ ਕਰੇਗਾ ਤਾਂ ਪੜ੍ਹਨ ਦੇ ਨਾਲ ਫਿਰ ਤੈਨੂੰ ਮਨ ਦੇ ਵਿੱਚ ਸ਼ੁੱਧ ਹੋ ਜਾਵੇਗੀ, ਖਬਰ ਹੋ ਜਾਵੇਗੀ। ਇਸ ਕਰਕੇ ਪੜ੍ਹਾਈ ਕਰਨ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਅਨੇਕਾਂ ਹੀ ਗੁਣ ਹਨ, ਇਹਦੇ ਨਾਲ ਸਤਿਗੁਣ ਆਦਿਕ, ਸਤ ਸੰਤੋਖ, ਦਇਆ, ਧਰਮ ਆਦਿਕ ਅਨੇਕਾਂ ਹੀ ਜਿਹੜੇ ਗੁਣ ਹਨ ਉਹਨਾਂ ਗੁਣਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਵਿਵੇਕ ਵਿਚਾਰ ਜੀਵ ਇਸ ਦੀ ਏਕਤਾ ਆਦਿਕ ਸੋਝੀ ਪੈ ਜਾਂਦੀ ਹੈ, ਮੈਂ ਕੌਣ ਹੈ, ਪਰਮੇਸ਼ੁਰ ਕੌਣ ਹੈ, ਕਿਵੇਂ ਵਾਹਿਗੁਰੂ ਨਾਲ ਮਿਲਾਪ ਹੋਣਾ, ਇਸ ਤਰ੍ਹਾਂ ਦੇ ਗੁਣ ਪ੍ਰਾਪਤ ਹੁੰਦੇ ਨੇ। ਇਸ ਕਰਕੇ ਭਾਈ ਪੜ੍ਹਾਈ ਕਰਨੀ ਬਹੁਤ ਹੀ ਚੰਗੀ ਹੈ, ਪੜ੍ਹਨਾ ਕਹਿੰਦੇ ਵੀ ਬਹੁਤ ਹੀ ਚੰਗਾ ਹੈ। ਜਿਹੜਾ ਅਨਪੜ੍ਹ ਪੁਰਖ ਹੈ ਉਹ ਤਾਂ ਕਹਿੰਦੇ ਵੀ ਇਸ ਤਰ੍ਹਾਂ ਹੈ ਹਿਰਦੇ ਦਾ ਅੰਨਾ ਹੀ ਰਹਿੰਦਾ ਹੈ, ਅੱਖਾਂ ਦੇ ਹੁੰਦਿਆਂ ਵੀ ਉਹਨੂੰ ਕੋਈ ਅਕਲ ਨਹੀਂ ਕੋਈ ਸੋਝੀ ਨਹੀਂ ਆਉਂਦੀ। ਗੁਰਮੁਖੀ ਪੜ੍ਹਨ ਜੋ ਕਰਨ, ਫਿਰ ਪੜ੍ਹਾਈਆਂ ਵਿੱਚੋਂ ਸਾਹਿਬ ਕਹਿੰਦੇ ਜਿਹੜੀ ਗੁਰਮੁਖੀ ਪੜ੍ਹਨੀ ਹੈ, ਜਿਹੜੇ 35 ਉੜਾ ਜਿਹੜਾ ਆਦਿਕ ਪੜ੍ਹਨੇ ਹਨ, ਸਰਵੋਤਮ ਸ਼ੁਭ ਮਤ ਕੋ ਧਰਨ, ਇਹ ਕਹਿੰਦੇ ਸਰਵੋਤਮ ਵਿਦਿਆ ਹੈ। ਵੇਖੋ ਗੁਰਮੁਖੀ ਪੜ੍ਹਾਈ ਪੜ੍ਹਨ ਨੂੰ ਵੀ ਤਰਜੀਹ ਦਿੱਤੀ ਹੈ, ਪਰ ਪੜ੍ਹਾਈਆਂ 'ਚੋਂ ਗੁਰੂ ਗੋਬਿੰਦ ਸਿੰਘ ਸਾਹਿਬ ਕਹਿ ਰਹੇ ਸਭ ਤੋਂ ਉੱਤਮ ਹੈ ਜੋ ਗੁਰਮੁਖੀ ਪੜ੍ਹਨੀ ਹੈ। ਸਾਡਾ ਕੰਮ ਉਲਟਾ ਚੱਲ ਗਿਆ, ਅਸੀਂ 3 ਸਾਲ ਦਾ ਨਿਆਣਾ 2.5 ਸਾਲ ਦਾ ਹੁੰਦਾ ਉਹਨੂੰ ਕਹਿੰਦੇ ਮੋਲ ABC ਤੋਂ ਸ਼ੁਰੂ ਕੰਮ ਕਰਦੇ ਹਾਂ, ਜਦੋਂ ਕਿ ਸਾਨੂੰ ਕੰਮ ਸ਼ੁਰੂ ਉੜੇ ਵਾਲੇ ਤੋਂ ਕਰਨਾ ਚਾਹੀਦਾ। ABC ਜਾਂ ਕਾ ਖਾ ਜਾਂ ਹੋਰ ਜਿੰਨੀਆਂ ਵੀ ਵਿੱਦਿਆ ਪੜ੍ਹਾਈਆਂ ਨੇ ਉਹ ਸਿੱਖਣੀਆਂ ਚਾਹੀਦੀਆਂ ਨੇ, ਪਰ ਸ਼ੁਰੂਆਤ ਗੁਰਮੁਖੀ ਤੋਂ ਹੋਣੀ ਚਾਹੀਦੀ ਹੈ। ਜਿੱਡਾ ਵੱਡਿਆ ਵੱਡਾ ਮਰਜ਼ੀ ਮਕਾਨ ਛੱਤ ਲਓ, ਪਰ ਗੱਲ ਤਾਂ ਨੀਂਹ ਤੋਂ ਸ਼ੁਰੂ ਹੋਵੇਗੀ ਨਾ। ਨੀਂਹ ਡੂੰਘੀ ਰੱਖੋਗੇ ਜਿੰਨੀਆਂ ਮਰਜ਼ੀ ਮੰਜ਼ਿਲਾਂ ਤਾਂ ਨੂੰ ਲੈ ਦਿਓ, ਹੁਣ ਤਾਂ 200-200 ਮੰਜ਼ਿਲਾਂ ਤਾਂ ਨੂੰ ਲੈ ਜਾਂਦੇ ਨੇ 100-100 ਮੰਜ਼ਿਲਾਂ। ਪਾਤਸ਼ਾਹ ਕਹਿੰਦੇ ਕੰਮ ਸਾਰਾ ਪੜ੍ਹਾਈ ਜਿਹੜੀ ਹੈ ਉਹ ਸਾਰੀ ਯੋਗ ਹੈ, ਪਰ ਕੰਮ ਸ਼ੁਰੂ ਕਰਨਾ ਹੈ ਗੁਰਮੁਖੀ ਤੋਂ। ਗੁਰਮੁਖੀ ਦੇ ਬਰਾਬਰ ਕੋਈ ਉੱਤਮ ਪੜ੍ਹਾਈ ਨਹੀਂ ਹੈ ਸੰਸਾਰ ਵਿੱਚ, ਅਤੇ ਸਾਧ ਸੰਗਤ ਹੈ ਵੀ ਇੱਦਾਂ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਊੜੇ ਆੜੇ ਦਾ ਅਭਿਆਸ ਕਰ ਲਿਆ, ਊੜੇ ਤੋਂ ਲੈ ਕੇ ਡਾਹੜੇ ਤੀਕਰ ਅਭਿਆਸ ਕਰ ਲਿਆ, ਮਹਾਰਨੀ ਪੜ੍ਹ ਲਈ, ਉਹ ਦੁਨੀਆਂ ਦੀ ਕੋਈ ਵੀ ਬੋਲੀ ਉਸ ਤਰ੍ਹਾਂ ਬੋਲ ਸਕਦਾ ਹੈ ਜਿਵੇਂ ਉਸ ਦੇਸ਼ ਦੇ ਲੋਕ ਬੋਲਦੇ ਨੇ। ਕਈ ਵਾਰ ਆਉਂਦੇ ਨੇ ਨਾ ਅੰਗਰੇਜ਼ ਵੀ ਆਉਂਦੇ ਆ ਪੰਜਾਬੀ ਬੋਲਣ ਲੱਗਦੇ ਆ, ਉਹ ਹੋਰ ਹੀ ਤਰ੍ਹਾਂ ਦੇ ਲਫ਼ਜ਼ ਬੋਲਦੇ ਆ। ਪੰਜਾਬ ਤੋਂ ਬਾਹਰ ਦੇ ਲੋਕ ਆਉਂਦੇ ਹਨ, ਕੋਈ ਬਿਹਾਰ ਦੇ ਸੂਬਿਆਂ ਦੇ ਯੂਪੀ ਦੇ, ਉਹ ਪੰਜਾਬੀ ਬੋਲਣ ਲੱਗਦੇ ਹਨ ਪਰ ਉਹਨਾਂ ਕੋਲ ਬੋਲੀ ਨਹੀਂ ਜਾਂਦੀ ਸ਼ੁੱਧ।
कारण यह है भी जेड़ा कसरत जबान की 35 अखर पढ़ के होंगी है, होर किसी वर्णमाला वे पढ़ के जबान की वह कसरत नहीं होंगी। जिमें अजक कह होंगे भी 360 डिग्री तीकर कोई चीज़ घूम जानी, भी जबान हर एक अखर न बोलना सीख जाती है। जबान थी 360 डिग्री तीकर घूमती, जो कूड़े तो लैके डाले तीकर का असं अभ्यास करते हैं। दुनिया की कोई भी बोली जी है उस देश के मूल लोगों वर्गी असं बोल सकते हैं, क्योंकि जबान का अभ्यास हो गया ना, बेस बन गया। कलगीधर साहब जी सानू मत दे रहे हैं, कहिंदे भाई गुरमुखी पढ़नी जिहड़ी आ ना सब पढ़ाइया दे विचों उत्तम है। इस दे नाल की होंदा है भी शुभ मत को धरना, शुभ मत धारन होंदी है गुरमुखी पढ़ के। जप जी आदिक पुन उपान, जदों गुरमुखी पढ़नी सिख लवेगा फिर गुरु नानक साहब जी दे नाल गल्लां बातां तेरियां शुरू हो जाणगियां। जप जी साहब पढ़ेगा फिर जाप साहब पढ़ेगा, तो ऐ प्रसाद सवैये चौ पई आनंद सुखमणी साहब दखणी ओंकार 52 अखरी करद्या करद्या सहज पाठ फिर बाणी पढ़न लग पेगा ना। इस करके जप जी साहब आदिक पढ़न दा कहिंदे महान पुन पैदा होवेगा जदों गुरमुखी पढ़ेगा। जदों बाणी पढ़ेगा फिर अनेकां जन्मां दे पाप मिट जाणगे। सतगुरां दी बाणी जन्मां जन्मांतरां दे पाप धो दिंदी है। विद्या पढ़न गुरमुखी जानो, इस करके जिहड़ी विद्या गुरमुखी दी पढ़नी है ना, जाण लो भी इस तरह है। गुरु गोबिंद सिंह साहब कहिंदे भी जिहड़ा गुरमुखी अखर नू 35 अखरां नू पढ़न वाला पाठक है उहनू संसार दे विच बहुत वड्डा लाभ महान तो महान प्राप्त होंदा है। जानते आप जेतक मत तेरी, क्योंकि साध संगत जी भाई नंद लाल जी दीआं जिहड़ियां वारां हन, वाहिगुरु भाई नंद लाल जी दे जिहड़े कोई गजलां जां उहनां दे गंजनामा जां जिंदगी नामा जां उहनां वल्लों रहितनामे जिहड़े उचारे ने, वो रहितनामे च जिक्र है जदों भाई नंद लाल जी ने पुछया सी महाराज जे तुहाडे नाल वचन करने होण, साहिब कहिंदे ग्रंथ जी पढ़े, गुरु ग्रंथ साहब का पाठ करो तो साढ़े नाल वचन होणगे। दुनिया के विच होर कोई भी धर्म वाला ये गल नहीं कहिंदा भी तुसीं आ पढ़ोगे तो अपने तुसीं गुरु दे नाल गल्लां करोगे। सतगुरु कहिंदे ने जे गुरसिखा गुरु ग्रंथ साहब की बाणी पढ़ेगा तो साढ़े नाल वचन करेगा, तेनू इं लगेगा गुरु नानक गुरु गोबिंद सिंह दसां पातशाहियां नाल तू बह के गल्लां कर रहे हैं, वचन कर रहे हैं जे बाणी पढ़ेगा। तो यह संभव ता ही है जे गुरमुखी आउंदी होवेगी, भावें गुरु ग्रंथ साहब के सरूप उर्दू में भी लिखे ने, साहमुखी कह देंगे, हिंदी में भी लिखे हैं, अरबी में भी लिखे ने, पर वो असल दे विच जिहड़ा सिद्धांत है वह गुरमुखी जी समझ पैंदा है। असल दे विच जिहड़ा सिद्धांत है वह गुरमुखी द्वारा ही पता लगेगा। इस करके साहब कहिंदे भी जो गुरमुखी पढ़नी है इहदा वड्डा लाभ है, अपने गुरु नाल वचन करोगे जमण मरण दे पाप मिट जाणगे। पढ़ो भले गुरमत लिहो हेरी, इस करके पातशाह जी कहिंदे जानते अब जेतक मत तेरी, जिन्नी क कहिंदे भी तेरी मत है, पढ़ो भले गुरमत लिहो हेरी, उस मत अनुसार उन्ना क कहिंदे पढ़ाई कर लै, तू गुरबाणी पढ़ गुरमुखी सिख, जदों गुरबाणी पढ़ेगा गुरमुखी सिख के फिर तू गुरमत नूं वेख लवेगा भी गुरमत की है ते दुरमत की है, तेनूं पता लग जूगा भी चंगा की है ते मंदा की है, करम योग गल्लां की हन ते ना करम योग की हन। जदों गुरबाणी पढ़ेगा जिन्ना कु भी पढ़ेगा उन्नी समझ आवेगी। ग्रंथी गुरु हकारे, उस वेले महाराज ने एक ग्रंथी नूं अपने कोल सद्या, सिख जिहड़ा अनपढ़ सी उहनूं ग्रंथी नूं सौंपदिआं होइआं दसम पातशाह कहण लगे, हे भाई गुरसिख ग्रंथी जी क्योंकि मन वैराग भया दर्शन देखने का चाओ, केड़ा वैराग होया रब दे दर्शन वेखण दा इहनूं चाह है। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਵੀ ਇਹਨੂੰ ਪਿਆਰ ਨਾਲ ਪੜ੍ਹਾ, ਆਇਸਮਾਨ ਸੰਗ ਲੈ ਗਏ। ਗੁਰੂ ਗੋਬਿੰਦ ਸਿੰਘ ਜੀ ਦੀ ਆਗਿਆ ਮੰਨ ਕੇ ਉਹ ਸਿੱਖ ਨੂੰ ਗ੍ਰੰਥੀ ਸਿੰਘ ਨਾਲ ਲੈ ਗਿਆ। ਸਭ ਤੋਂ ਪਹਿਲਾਂ ਜਾ ਕੇ ਤਖ਼ਤੀ ਲਿਖੀ, ਫੱਟੀ ਲਿਖੀ, ਫੱਟੀ ਦੇ ਉੱਤੇ ਪਹਿਲਾਂ ਪੂਰਨੇ ਪਾਏ, ਕਹਿੰਦਾ ਵੀ ਜਿਵੇਂ ਆਹ ਮੈਂ ਊੜਾ ਲਿਖਿਆ ਇਹਦੇ ਉੱਤੇ ਤੂੰ ਆਪਣੇ ਹੱਥਾਂ ਨਾਲ ਸਿਆਹੀ ਨਾਲ ਲਿਖ, ਐੜਾ ਲਿਖ,
ਇਦਾਂ ਕਰਦਿਆਂ ਕਰਦਿਆਂ 35 ਅੱਖਰ ਜਿਹੜੇ ਸਿਖਾਉਣ ਲੱਗ ਪਿਆ। 35 ਪੁੰਨ ਮੁਹਾਰ ਨਹੀਂ ਸਿੱਖੇ, ਪਹਿਲਾਂ 35 ਅੱਖਰ ਸਿਖਾਏ ਫਿਰ ਮੁਹਾਰਨੀ ਸਿਖਾਈ। ਮੁਹਾਰਨੀ ਦੇ ਵਿੱਚ ਪਤਾ ਹੁੰਦਾ ਵੀ ਐੜਾ ਮੁਕਤਾ ਉਹ ਐੜੇ ਕੰਨਾ ਆ ਈੜੀ ਸਿਹਾਰੀ ਇਹ ਈੜੀ ਵਿਹਾਰੀ ਜੀ ਊੜੇ ਔਂਕੜ ਉਹ ਈੜੀ ਲਾਂ ਇਹ ਐੜੇ ਗਲਾਵਾਂ ਐ ਇੱਦਾਂ ਜਿਹੜੇ ਉਚਾਰਨ ਨੇ ਲਗਾ ਮਾਤਰਾਂ ਦੇ ਇਹ ਸਾਰੀ ਜਿਹੜੀ ਮੁਹਾਰਨੀ ਫਿਰ ਕਹਿੰਦੇ ਵੀ ਸਿਖਾਈ ਚੰਗੀ ਤਰ੍ਹਾਂ। ਮੁਹਾਰਨੀ ਅੱਜ ਕੱਲ੍ਹ ਸਕੂਲਾਂ ਦੇ ਮਾਸਟਰਾਂ ਨੂੰ ਵੀ ਨਹੀਂ ਆਉਂਦੀ ਕਿਉਂਕਿ ਉਹਨਾਂ ਦਾ ਇੱਧਰਲੇ ਬੰਨੇ ਰੁਝਾਨ ਨਹੀਂ ਹੈ। ਕੁਝ ਕੁ ਦਿਨਾਂ ਦੇ ਵਿੱਚ ਫਿਰ ਨਾਵੇਂ ਲਿਖਣ ਲੱਗ ਪਿਆ, ਅੱਖਰ ਜੋੜ ਜੋੜ ਕੇ ਅੱਖਰ ਪਾ ਦੇਣਾ, ਇੱਕ ਨਾਲ ਇੱਕ ਹੋਰ ਲਿਖ ਦੇਣਾ, ਰਾਮ ਸਿੰਘ, ਸ਼ਾਮ ਸਿੰਘ, ਧਿਆਨ ਸਿੰਘ, ਇੱਦਾਂ ਕਰਦਿਆਂ ਕਰਦਿਆਂ ਜਿਵੇਂ ਲਿਖਿਆ ਹੁੰਦਾ ਨਾ ਕਾਇਦੇ ਦੇ ਵਿੱਚ ਰਾਮ ਸਿੰਘ ਪਾਠ ਕਰ ਜਾਂ ਸ਼ਾਮ ਸਿੰਘ ਉੱਠ ਇਸ਼ਨਾਨ ਕਰ, ਇੱਦਾਂ ਦੇ ਨਾਵੇਂ ਲਿਖਣ ਲੱਗ ਪਿਆ। ਗੁਰੂ ਨਾਨਕ ਦੇਵ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਾਮ ਲਿਖ ਲਏ। ਸਤਿਗੁਰ ਵਿਦਿਆ ਮਹਾਂ ਸੁਖੇ ਤੇ ਜਦੋਂ ਪੜ੍ਹ ਲੱਗ ਪਿਆ ਤਾਂ ਫਿਰ ਸਮਝ ਪਈ ਵੀ ਗੁਰੂ ਨਾਨਕ ਦੇਵ ਜੀ ਨੇ ਜੋ ਸਾਨੂੰ ਵਿਦਿਆ ਬਖਸ਼ੀ ਹੈ ਗੁਰਮੁਖੀ ਦੀ, ਜਿਹਦੀ ਸਧਾਈ ਗੁਰੂ ਅੰਗਦ ਸਾਹਿਬ ਜੀ ਨੇ ਕੀਤੀ, ਇਹ ਤਾਂ ਬਹੁਤ ਹੀ ਕਹਿੰਦੇ ਸੌਖੀ ਹੈ ਪੜ੍ਹਨ ਦੇ ਵਿੱਚ, ਬੜੀ ਕਹਿੰਦੇ ਛੇਤੀ ਦੇ ਨਾਲ ਇਹ ਵਿਦਿਆ ਪੜ੍ਹਨ ਵਾਲੇ ਨੂੰ ਆਉਂਦੀ ਹੈ ਤੇ ਜਿਹੜਾ ਪੜ੍ਹਦਾ ਉਹਨੂੰ ਸੁੱਖ ਦਿੰਦੀ ਹੈ। ਸਾਧ ਸੰਗਤ ਜੀ ਪੁਰਾਣੇ ਗੁਰਸਿੱਖ ਜਿਹੜੇ ਆ ਨਾ ਜਦੋਂ ਅੰਮ੍ਰਿਤ ਵੇਲੇ ਨਿਤਨੇਮ ਕਰਦੇ ਨੇ ਨਾਲ ਉਹ ਊੜੇ ਵਾਲੇ ਦਾ 35 ਅੱਖਰਾਂ ਦਾ ਪਾਠ ਵੀ ਕਰਦੇ ਨੇ, ਉਹ ਇਹਨੂੰ ਵੀ ਨਿਤਨੇਮ ਹੀ ਸਮਝਦੇ ਨੇ ਵੀ ਗੁਰੂ ਸਾਹਿਬ ਨੇ ਸਾਨੂੰ ਗੁਰਮੁਖੀ ਦਿੱਤੀ ਹੈ, ਗੁਰੂ ਮੁਖੀ ਜਿਹੜੀ ਗੁਰੂ ਦੇ ਮੁੱਖ ਦੁਆਰਾ ਸੋਧ ਕੇ ਪ੍ਰਗਟ ਹੋਈ ਹੈ। ਇਸ ਕਰਕੇ ਉਹ ਅੰਮ੍ਰਿਤ ਵੇਲੇ ਪੁਰਾਣੇ ਗੁਰਸਿੱਖ ਜਿਹੜੇ ਹਨ ਉਹ ਇਹਦਾ ਵੀ ਨਾਲ ਜਾਪ ਕਰਦੇ ਨੇ। ਅੰਮ੍ਰਿਤ ਵੇਲੇ ਆਪਣੇ ਘਰੇ ਵੀ ਅਸੀਂ ਸੁੱਤੇ ਹੀ ਹੋਈਏ ਹਾਲਾਂ ਬਜ਼ੁਰਗ ਉੱਠ ਕੇ ਅਤੇ ਨਿਤਨੇਮ ਦੇ ਨਾਲ ਇਹ ਊੜੇ ਵਾਲੇ ਦਾ ਜਿਹੜਾ ਪਾਠ ਕਰਦੇ ਹਨ ਇਸ਼ਨਾਨ ਕਰਦੇ ਹੀ। ਇਹ ਪੁਰਾਣੇ ਗੁਰਸਿੱਖ ਜਿਹੜੇ ਹਨ ਇਹ ਗੁਰਬਾਣੀ ਦੇ ਨਿਤਨੇਮ ਵਾਂਗ ਹੀ ਸਮਝਦੇ ਨੇ 35 ਅੱਖਰਾਂ ਦਾ ਪਾਠ ਕਰਨਾ। ਇਸ ਤਰ੍ਹਾਂ ਕਹਿੰਦੇ ਵੀ ਸਹੀ ਜੇ ਅੱਖਰ ਜੋੜਨ ਲੱਗ ਪਿਆ, ਜਦੋਂ ਅੱਖਰ ਜੁੜ ਗਏ ਫਿਰ ਪੰਜ ਗ੍ਰੰਥੀ ਪੋਥੀ ਪੜ੍ਹਨ ਲੱਗ ਪਿਆ। ਜਿਉਂ ਜਿਉਂ ਇੱਕ ਇੱਕ ਤੁਕ ਕਰਕੇ ਪੜ੍ਹਦਾ ਏ ਤੇ ਪੜ੍ਹਦਿਆਂ ਮਨ ਵਿੱਚ ਬਹੁਤ ਹੀ ਪ੍ਰੇਮ ਪੈਦਾ ਹੁੰਦਾ ਗੁਰਬਾਣੀ ਪੜ੍ਹ ਕੇ। ਹੋਰ ਬਾਣੀਆਂ ਪੜ੍ਹੀਆਂ ਜਿਵੇਂ ਪੰਜ ਗ੍ਰੰਥੀ ਦੇ ਵਿੱਚੋਂ ਜਪ ਸਾਹਿਬ ਪੜ੍ਹਿਆ, ਸ਼ਬਦ ਹਜ਼ਾਰੇ ਪੜ੍ਹੇ, ਸੋਧਰ ਪੜ੍ਹਿਆ, ਸੋਲਾ ਸਾਹਿਬ, ਫਿਰ ਸਿੱਧ ਗੋਸ਼ਟ, ਦੱਖਣੀ ਓਅੰਕਾਰ, ਸੁਖਮਣੀ ਸਾਹਿਬ, ਆਸਾ ਜੀ ਦੀ ਵਾਰ ਅਤੇ 52 ਅੱਖਰੀ, ਫਿਰ ਜਦੋਂ ਕਹਿੰਦੇ ਪੜ੍ਹਦਿਆਂ ਆਨੰਦ ਸਾਹਿਬ ਦੀ ਸੰਥਿਆ ਆਰੰਭ ਕੀਤੀ। ਪਹਿਲੀ ਤੁਕ ਪੜ੍ਹ ਲਹਿਓ ਆਨੰਦ, ਪਹਿਲੀ ਤੁਕ ਹੀ ਜਦੋਂ ਪੜ੍ਹੀ ਨਾ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਬਸ ਇਹ ਪੜ੍ਹਦੇ ਹੀ ਕਹਿੰਦੇ ਵੀ ਇਹ ਸਿੱਖ ਜਿਹੜਾ ਆਨੰਦ ਵਿੱਚ ਲੀਨ ਹੋ ਗਿਆ। ਬਹੁਰ ਨਾ ਗਇਓ ਗ੍ਰੰਥੀ ਪਾਸੇ, ਇਹ ਤੁਕ ਪੜ੍ਹ ਕੇ ਤੇ ਫਿਰ ਗ੍ਰੰਥੀ ਸਿੰਘ ਦੇ ਕੋਲ ਸੰਥਿਆ ਲੈਣ ਨਾ ਗਿਆ ਉਸ ਦਿਨ ਤੋਂ ਬਾਅਦ। ਪ੍ਰਤੀਤ ਚਿਤ ਜਗਤ ਉਦਾਸ, ਆਪ ਇਹਦੇ ਅੰਦਰ ਪ੍ਰਤੀਤ ਭਰੋਸਾ ਵੱਧ ਗਿਆ ਮਹਾਰਾਜ ਦੀ ਬਾਣੀ ਪੜ੍ਹ ਕੇ, ਜਿਹੜਾ ਚਿਤ ਸੀ ਉਹ ਸੰਸਾਰ ਦੇ ਤਮਾਸ਼ਿਆਂ ਵੱਲੋਂ ਪ੍ਰਾਮ ਹੋ ਗਿਆ। ਭੋਜਨ ਖਾਏ, ਆ ਕਦੀ ਕਦੀ ਕਹਿੰਦੇ ਵੀ ਜਦੋਂ ਭੁੱਖ ਲੱਗੇ, ਇਹ ਰੋਜ਼ ਨਹੀਂ ਕਦੇ ਕਦਾਈ, ਹਫ਼ਤੇ 'ਚ ਇੱਕ ਦੋ ਵਾਰ ਆਉਂਦਾ ਤੇ ਲੰਗਰ ਵਿੱਚੋਂ ਭੋਜਨ ਛਕ ਲੈਂਦਾ ਹੈ। ਤੇ ਆਪਣੇ ਮਨ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਟਿਕਾ ਕੇ ਰੱਖਿਆ ਹੋਇਆ ਹੈ। ਇਦਾਂ ਕਰਦਿਆਂ ਕਰਦਿਆਂ 6 ਮਹੀਨੇ ਜਦੋਂ ਬਤੀਤ ਹੋ ਗਏ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹ ਸਿੱਖ ਨੂੰ ਚੇਤੇ ਕੀਤਾ, ਜਿਹੜਾ ਸਿੱਖ ਆਇਆ ਸੀ ਉਹਨੂੰ ਅਸੀਂ ਬਾਣੀ ਪੜ੍ਹਨ ਸੰਥਿਆ ਕਰਨ ਵਾਸਤੇ ਲਾਇਆ ਸੀ, ਵੀ ਉਹ ਪਤਾ ਨਹੀਂ ਲੱਗਾ ਵੀ ਉਹਨੇ ਸੰਥਿਆ ਕਿੰਨੀ ਕੁ ਕੀਤੀ ਹੈ। ਉਹ ਗ੍ਰੰਥੀ ਜੀ ਨੂੰ, ਭਾਈ ਜੀ ਨੂੰ ਆਪਣੇ ਕੋਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੱਦ ਲਿਆ। ਕਹਿੰਦੇ ਹੇ ਭਾਈ ਜੀ, ਗ੍ਰੰਥੀ ਸਾਹਿਬਾਨ ਜੀ, ਜਿਹੜਾ ਇੱਕ ਸਿੱਖ ਤੁਹਾਨੂੰ ਬਾਣੀ ਪੜ੍ਹਨ ਵਾਸਤੇ, ਵਿਦਿਆ ਪੜ੍ਹਨ ਵਾਸਤੇ ਤੁਹਾਡੇ ਨਾਲ ਭੇਜਿਆ ਸੀ, ਦੱਸੋ ਵੀ ਉਹਨੂੰ ਕਿੰਨੀ ਕੁ ਪੜ੍ਹਾਈ ਕਰਾ ਦਿੱਤੀ, ਸੰਥਿਆ ਕਿੰਨੀ ਕੁ ਪਕਾ ਦਿੱਤੀ ਉਸਦੇ। ਉਹਨੇ ਹੱਥ ਜੋੜ ਕੇ ਸਾਰੀ ਜਿਹੜੀ ਅਸਲ ਕਹਾਣੀ ਸੀ ਮਹਾਰਾਜ ਜੀ ਨੂੰ ਕਹਿ ਦਿੱਤੀ। ਇੱਕ ਤੁਕ ਪਾਠ ਪੁੰਨ ਆਇਓ ਨਹੀਂ, ਮਹਾਰਾਜ ਜੀ ਉਹਨੇ ਕੁਝ ਬਾਣੀਆਂ ਪੜ੍ਹੀਆਂ ਪਰ ਫੇਰ ਜਦੋਂ ਉਹਨੇ ਆਨੰਦ ਸਾਹਿਬ ਦੇ ਵਿੱਚੋਂ ਇੱਕ ਤੁਕ ਐਸੀ ਪੜ੍ਹੀ ਫੇਰ ਨਹੀਂ ਮਹਾਰਾਜ ਉਹ ਆਇਆ। ਸਤਿਗੁਰ ਇੱਕ ਸਿੱਖ ਪਠਾਇਓ, ਮਹਾਰਾਜ ਨੇ ਜਦੋਂ ਸੁਣਿਆ ਤੇ ਆਪਣੇ ਕੋਲੋਂ ਇੱਕ ਸੇਵਕ ਭੇਜਿਆ ਵੀ ਜਾਓ ਉਸ ਸਿੱਖ ਨੂੰ ਸਾਡੇ ਕੋਲ ਸੱਦ ਕੇ ਲੈ ਆਵੋ। ਇਸ ਸਿੱਖ ਕੋ ਤਤਕਾਲ ਬੁਲਾਇਆ, ਉਹ ਸੇਵਾਦਾਰ ਗਿਆ ਤੇ ਜਾ ਕੇ ਵੇਖ ਕੇ ਬੜੀ ਛੇਤੀ ਮਹਾਰਾਜ ਜੀ ਦੇ ਕੋਲ ਲੈ ਆਇਆ ਵੀ ਚੱਲ ਸਿੱਖਾਂ ਦੇ ਕਲਗੀ ਧਰ ਜੀ ਯਾਦ ਕਰਦੇ ਹਨ। ਕਰੋ ਜੋਰ ਕਰ ਹੇਰ ਲਾਇਓ, ਮਹਾਰਾਜ ਦੇ ਸਾਹਮਣੇ ਸਿੱਖ ਆ ਗਿਆ ਹੱਥ ਜੋੜੇ
ਤੇ ਹੱਥ ਜੋੜ ਕੇ ਖਲੋਤਾ ਵੇਖ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ ਕੋ ਸਿੱਖਾ ਤੂੰ ਪੜਨ ਪਠਾਇ ਪਾਤਸ਼ਾਹ ਕਹਿਣ ਲੱਗੇ ਹੇ ਗੁਰ ਸਿੱਖਾ ਤੂੰ ਆਪਣੀ ਖਬਰ ਦੱਸ ਵੀ ਕਿਵੇਂ ਆ ਵੀ ਤੈਨੂੰ ਅਸੀਂ ਆ ਗ੍ਰੰਥੀ ਸਿੰਘ ਦੇ ਨਾਲ ਸੰਥਿਆ ਕਰਨ ਦੇ ਲਈ ਪੜ੍ਹਾਈ ਕਰਨ ਵਾਸਤੇ ਭੇਜਿਆ ਸੀ ਕਹਿਓ ਇੱਕ ਤੁਖ ਮੈਂ ਪੜ੍ਹ ਲਈ ਤੇ ਪਾਤਸ਼ਾਹ ਕਹਿੰਦੇ ਦੱਸ ਵੀ ਕਿੰਨਾ ਕੁ ਪੜ੍ਹਾਈ ਕੀਤੀ ਆ ਸਾਹਿਬ ਜੀ ਮਹਾਰਾਜ ਜੀ ਪੜ੍ਹਦਿਆਂ ਪੜ੍ਹਦਿਆਂ ਇੱਕ ਤੁਖ ਮੈਂ ਐਸੀ ਗੁਰਬਾਣੀ ਦੇ ਵਿੱਚੋਂ ਪੜ੍ਹ ਲਏ ਸਭ ਸੰਸਾਰ ਤੇ ਭਇਓ ਬਹੀਨ ਉਹ ਤੁਖ ਪੜ੍ਹਦਿਆਂ ਜਿਹੜਾ ਮੇਰਾ ਮਨ ਹੈ ਸਭ ਸੰਸਿਆ ਤੋਂ ਰਹਿਤ ਹੋ ਗਿਆ ਜਦੋਂ ਮੈਂ ਪੜ੍ਹਿਆ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਇਹ ਤੁਖ ਪੜ੍ਹਦੇ ਮਹਾਰਾਜ ਮੈਂ ਨਿਹਾਲ ਹੋ ਗਿਆ ਜਦ ਸਿੱਖ ਨੇ ਸਤਿਗੁਰ ਕੋ ਪਾਇਓ ਤੇ ਪਾਤਸ਼ਾਹ ਮੇਰੇ ਮਨ ਚ ਨਿਸ਼ਚਾ ਹੋ ਗਿਆ ਵੀ ਜਦੋਂ ਸਿੱਖ ਨੇ ਸੱਚੇ ਗੁਰੂ ਨੂੰ ਪ੍ਰਾਪਤ ਕਰ ਲਿਆ ਹੈ ਭਇਓ ਆਨੰਦ ਕਸ਼ਟ ਨਹਿ ਆਇਆ ਤੇ ਗੁਰੂ ਦੇ ਦਰਸ਼ਨ ਕਰਕੇ ਗੁਰੂ ਦੀ ਪ੍ਰਾਪਤੀ ਕਰਕੇ ਆਨੰਦ ਪ੍ਰਾਪਤ ਹੋ ਗਿਆ ਤੇ ਕਿਸੇ ਤਰ੍ਹਾਂ ਦਾ ਕਹਿੰਦੇ ਹੁਣ ਕਸ਼ਟ ਹੀ ਨਹੀਂ ਆਇਆ ਕੋਈ ਦੁੱਖ ਹੀ ਨਹੀਂ ਰਹਿ ਗਿਆ ਹੁਣ ਦੱਸੋ ਮਹਾਰਾਜ ਫਿਰ ਹੋਰ ਕੀ ਪੜ੍ਹਨਾ ਹੈ ਇਸ ਕਰਕੇ ਕਲਗੀਧਰ ਪਾਤਸ਼ਾਹ ਜੀ ਨੂੰ ਕਹਿੰਦਾ ਸਿੱਖ ਇਸ ਤੇ ਪਰੇ ਪ੍ਰਯੋਜਨ ਕੌਣ ਮਹਾਰਾਜ ਇਸ ਤੋਂ ਪਰੇ ਹੋਰ ਕੀ ਪ੍ਰਯੋਜਨ ਹੈ ਪੜ੍ਹਨ ਦਾ ਜਦੋਂ ਗੁਰੂ ਪ੍ਰਾਪਤ ਹੀ ਹੋ ਗਿਆ ਫਿਰ ਹੋਰ ਪੜ੍ਹਨ ਦਾ ਮਹਾਰਾਜ ਕੀ ਮਨੋਰਥ ਕੀ ਮਤਬਲ ਰਹਿ ਗਿਆ ਮੇਰਾ ਜਿਸ ਵਾਸਤੇ ਬਾਣੀ ਪੜ੍ਹਨੀ ਹੈ ਜਿਸ ਲਈ ਹੋਰ ਅੱਗੇ ਪੜ੍ਹਿਆ ਜਾਵੇ ਕਿਉਂਕਿ ਬਾਣੀ ਨੂੰ ਗੁਣਾਂ ਦਾ ਘਰ ਤਾਂ ਮੈਂ ਇੱਕੋ ਤੁਕ ਦੇ ਅਭਿਆਸ ਨਾਲ ਹੀ ਜਾਣ ਲਿਆ ਵੀ ਜਿਹਨੂੰ ਸਤਿਗੁਰੂ ਮਿਲ ਗਿਆ ਹੈ ਉਹਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿ ਗਈ ਮਹਾਰਾਜ ਮੈਂ ਤੁਕ ਪੜ੍ਹ ਕੇ ਤੇ ਆਨੰਦਿਤ ਹੋ ਗਿਆ ਮੇਰਾ ਤੇ ਭਰੋਸਾ ਬਿਲਕੁਲ ਐਨ ਪੱਕਾ ਹੋ ਗਿਆ ਹੁਣ ਦੱਸੋ ਹੋਰ ਮੈਂ ਕੀ ਚਿੱਤ ਵਿੱਚ ਧਾਰ ਕੇ ਕੀ ਸੋਚ ਕੇ ਪੜ੍ਹਾਈ ਕਰਾਂ ਸ੍ਰੀ ਮੁਖ ਤੇ ਸੁਣ ਸ਼੍ਰੀ ਮੁਖ ਤੇ ਹੱਸੇ ਗੁਸਾਈ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਸੁਣਿਆ ਇਹਦੇ ਕੋਲੋਂ ਵੀ ਮਹਾਰਾਜ ਜਦੋਂ ਮੈਂ ਪੜ੍ਹ ਲਿਆ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਹੁਣ ਮਹਾਰਾਜ ਕੋਈ ਕਮੀ ਨਹੀਂ ਰਹਿ ਗਈ ਤੇ ਸੁਣ ਕੇ ਕਲਗੀਧਰ ਮਹਾਰਾਜ ਮੁਸਕਰਾਏ ਨੇ ਹੱਸੇ ਹਨ ਧੰਨ ਗੁਰੂ ਕਲਗੀਧਰ ਮਹਾਰਾਜ ਜਗਤ ਦੇ ਮਾਲਕ ਬਹੁਤ ਜ਼ਿਆਦਾ ਸਿੱਖ ਦੇ ਖੁਸ਼ ਹੋਏ ਸੁੱਖਾਂ ਦੇ ਦੇਣ ਹਾਰੇ ਸਤਿਗੁਰੂ ਮਹਾਰਾਜ ਨੇ ਜਾਣ ਲਿਆ ਵੀ ਇਹਦਾ ਮਨ ਤਗੜਾ ਹੋ ਗਿਆ ਤੇ ਇਹਨੂੰ ਗੁਰੂ ਤੇ ਭਰੋਸਾ ਚੰਗਾ ਆ ਗਿਆ ਹੈ ਕਲਗੀਧਰ ਮਹਾਰਾਜ ਨੇ ਬਖਸ਼ਿਸ਼ ਕੀਤੀ ਕਹਿਣ ਲੱਗੇ ਸਿੱਖਾ ਨਿਹਾਲ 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 ਸਾਹਿਬ ਕਹਿੰਦੇ ਤੂੰ ਨਿਹਾਲ ਹੋ ਗਿਆ ਤੇਰੇ ਦੁੱਖ ਜੰਮਣ ਮਰਨ ਦੇ ਬੰਧਨ ਪਾਪ ਸਭ ਕੱਟੇ ਗਏ ਮਹਾਰਾਜ ਕੋਲੋਂ ਵਾਰ ਸੁਣ ਕੇ ਸਿੱਖ ਨੇ ਕਲਗੀਧਰ ਸਾਹਿਬ ਜੀ ਦੇ ਚਰਨ ਕਮਲਾਂ ਤੇ ਨਮਸਕਾਰ ਕੀਤੀ ਸਤਿਗੁਰੂ ਕਹਿੰਦੇ ਸਿੱਖਾ ਤੂੰ ਨਿਹਾਲ ਹੋ ਗਿਆ ਪਰ ਫਿਰ ਵੀ ਗੁਰਬਾਣੀ ਦੀ ਮਰਿਆਦਾ ਹੈ ਜਿਹੜੀ ਸੰਥਿਆ ਆਰੰਭ ਕਰੀ ਹੈ ਉਹ ਵਿੱਚੇ ਨਹੀਂ ਛੱਡਣੀ ਸਾਹਿਬ ਕਹਿੰਦੇ ਜੇ ਆਨੰਦ ਸਾਹਿਬ ਦੀ ਸੰਥਿਆ ਆਰੰਭ ਕੀਤੀ ਹੈ ਕਹਿੰਦੇ ਇਹਦੀ ਸੰਥਿਆ ਸੰਪੂਰਨ ਕਰ ਲੈ ਭਾਵੇਂ ਤੂੰ ਇੱਕ ਤੁਕ ਪੜ੍ਹ ਕੇ ਨਿਹਾਲ ਹੋ ਗਿਆ ਆਨੰਦਿਤ ਹੋ ਗਿਆ ਪਰ ਮਰਿਆਦਾ ਨੂੰ ਰੱਖਦਿਆਂ ਹੋਇਆ ਸੰਥਿਆ ਪੂਰੀ ਕਰ ਸਤਿਗੁਰੂ ਸਾਹਿਬ ਜੀ ਨੇ ਜਦੋਂ ਇੱਦਾਂ ਕਿਹਾ ਸਿੱਖ ਨੇ ਹੱਥ ਜੋੜੇ ਸੱਤ ਵਚਨ ਕਹਿ ਕੇ ਮੱਥਾ ਟੇਕ ਕੇ ਚਲਾ ਗਿਆ ਬ੍ਰਹਮ ਗਿਆਨ ਹੋ ਗਿਆ ਦੁਬਦਾ ਨਾਸ਼ ਹੋ ਗਈ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਕਿਰਪਾ ਦੇ ਨਾਲ ਨਿਹਾਲ ਹੋ ਗਿਆ ਇਵੇਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਇਹ ਪਰਮ ਪਵਿੱਤਰ ਸਾਖੀਆਂ ਸਾਹਿਬਾਂ ਦੀਆਂ ਪਰਮ ਪਵਿੱਤਰ ਉਪਦੇਸ਼ ਸਾਡੀ ਜੀਵਨ ਦੇ ਕਲਿਆਣ ਵਾਸਤੇ ਸਹਾਇਕ ਹੈ ਸਤਿਗੁਰੂ ਸਾਹਿਬ ਕਿਰਪਾ ਕਰਨ ਇਹ ਸਿੱਖਿਆਵਾਂ ਸਾਡੇ ਜੀਵਨ ਦਾ ਹਿੱਸਾ ਬਣਨ ਗੱਲਾਂ ਸਾਡੇ ਕੰਨਾਂ ਦਾ ਰਸ ਨਾ ਬਣਨ ਰਸ ਵੀ ਆਉਂਦਾ ਹੈ ਆਪਣੇ ਗੁਰੂ ਦੀਆਂ ਗੱਲਾਂ ਸੁਣ ਕੇ ਪਰ ਰਸ ਦੇ ਨਾਲ ਸਾਡੇ ਜੀਵਨ ਦਾ ਹਿੱਸਾ ਬਣਨ ਸਾਡੇ ਜੀਵਨ 'ਚੋਂ ਪਤਾ ਲੱਗੇ ਵੀ ਇਹਨੇ ਆ ਫਲਾਨੀ ਸਾਖੀ ਇਹ ਫਲਾਨੀ ਮਹਾਰਾਜ ਦੀ ਸਿੱਖਿਆ ਸੁਣੀ ਹੈ ਗੁਰ ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਬਖਸ਼ ਦੇਣੀਆਂ ਗੁਰੂ ਮਹਾਰਾਜ ਅਤੇ ਗੁਰੂ ਕੀ ਸੰਗਤ ਬਖਸ਼ਿੰਦ ਹੈ ਬਖਸ਼ਣਹਾਰ ਹੈ ਬਖਸ਼ ਲੈਣਾ ਸੁਣ ਸਿੱਖ ਨੇ ਬੰਧਨ ਪਦ ਕੀਨ ਭਇਓ ਗਿਆਨ ਦੁਬਦਾ ਸਭ ਸ਼ੀਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ ਪ੍ਰਾਣ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ ਹੇ ਸਮਰਾਥ ਅਗਮ ਪੂਰਨ ਮੋਹੇ ਮਾਇਆ ਤਾਰ ਅੰਗ ਕੋਪ ਮਹਾ ਭਿਆਨ ਨਾਨਕ ਪਾਰ ਉਤਾਰ ਆਏ
निद दयाल मन बसत नानक होत निहाल कथा निता प्रत होत सुन सिंह सुजान नानक गुरु गोबिंद सिंह जी सदा करे कल्याण वाहे गुरु नाम जहाज है चढ़े सो तरे पार जो श्रद्धा कर सेवक वाहे गुरु पार उतारन हार वाहे गुरु नाम जहाज है चढ़े सो तरे पार जो श्रद्धा कर सेवक वाहे गुरु पार उतारन वाहेगुरु जी का खालसा।